ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ ਬਲਹਾਰੀ ਗੁਰ ਆਪਣੇ ਬਲਹਾਰੀ ਗੁਰ ਆਪਣੇ ਗੁਰ ਕੋ ਬਲ ਜਾਇਆ ਹਿਰਦੈ ਧਿਆਵੋ ਸ੍ਰੀ ਗੁਰੂ ਰਾਮਦਾਸ ਗੁਣ ਗਾਵੋ ਸ੍ਰੀ ਅਰਜਨ ਬਿਘਨਨ ਕੇ ਨਾਸਕ ਬਿਘਨਨ ਕੇ ਨਾਸਕ ਸ੍ਰੀ ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ ਸ੍ਰੀ ਹਰਿ ਰਾਏ ਨਮੋ ਕਰ ਜੋਰੀ ਨਮੋ ਕਰ ਜੋਰੀ ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ ਗੁਰੂ ਤੇਗ ਬਹਾਦੁਰ ਪਰਮ ਕਿਰਪਾਲਾ ਪਰਮ ਕਿਰਪਾਲਾ ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ ਧਰੋਂ ਧਰਾ ਪਰ ਪੁੰਨ ਪੁੰਨ ਸੀਸਾ ਪੁੰਨ ਪੁੰਨ ਸੀਸਾ ਬੰਦੋਂ ਬਾਰ ਬਾਰ ਜਗਦੀਸ਼ਾ ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ ਵਾਹਿਗੁਰੂ ਜੀ ਕੀ ਫਤਿਹ ਬਿਘਨ ਬਿਨਾਸਨ ਸੋਏ ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਦੀਨ ਦੁਨੀਆਂ ਦੇ ਮਾਲਕ ਚਵਰ ਛਤਰ ਤਖਤ ਦੇ ਮਾਲਕ ਸਮਰੱਥ ਗੁਰੂ ਪ੍ਰਤੱਖ ਗੁਰੂ ਦੀਨ ਦਿਆਲ ਕਿਰਪਾਲ ਅੰਤਰਜਾਮੀ ਪੂਰਨ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਸਵਰੂਪ ਸੱਚੇ ਪਾਤਸ਼ਾਹ ਹਾਜ਼ਰਾ ਹਜ਼ੂਰ ਗੁਰੂ ਜਹਰਾ ਜਹੂਰ ਗੁਰੂ ਸਰਬ ਕਲਾ ਭਰਪੂਰ ਅੰਤਰਜਾਮੀ ਸੱਚੇ ਪਾਤਸ਼ਾਹ ਸੁਖ ਨਿਧਾਨ ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੀ ਮਹਾਨ ਪਵਿੱਤਰ ਪਾਵਨ ਹਾਜ਼ਰੀ ਵਿਖੇ ਸੁਭਾਏ ਮਾਨ ਸਤਿਗੁਰੂ ਜੀ ਦੀ ਮਹਾਨ ਗੁਰੂ ਕੀ ਸਾਦੀ ਨਿਵਾਜੀ ਗੁਰੂ ਜੀ ਦੀ ਪਿਆਰੀ ਸੰਗਤ ਜੀ ਆਪ ਜੀ ਸਤਿਗੁਰੂ ਜੀ ਦੇ ਸੋਹਣੇ ਦਰਸ਼ਨ ਕਰ ਰਹੇ ਹੋ ਗੁਰਬਾਣੀ ਜੀ ਦਾ ਰਸ ਭਿੰਨਾ ਕੀਰਤਨ ਗੁਰੂ ਸਵਾਰਿਆਂ ਦੇ ਪਾਸੋਂ ਆਪ ਜੀਆਂ ਨੇ ਸਰਵਣ ਕੀਤਾ ਹੈ ਆਓ ਸਾਰੀ ਸੰਗਤ ਪਿਆਰ ਨਾਲ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ ਹਜ਼ੂਰ ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਕਥਾ
आप दी सिख संगतां बड़े ही प्यार नाल हर रोज़ सरवण करदे हो। धन धन सतगुरु श्री गुरु नानक देव साहब जी महाराज। गरीब नवाज सुमेर पर्बत उत्ते जा रहे हैं, रस्ते विच सच्चे पातशाह जी नूं सिद्ध मिलदे है। गोरखनाथ दे भेजे हुए महाराज नूं कहिंदे है भी जां तां जोग मत धारण कर लो जां इत्थों वापस चले जाओ। ना तो महाराज ने जोग मत ही धारण की, ना गुरु नानक देव साहब सच्चे पातशाह वापस ही गए जी। वो प्रसंग आप जी सरवण कर रहे हो, कल आप जी ने सुनिया जदों कई सिद्ध महाराज जी के बचन सुन के निरुत्तर हो जाते सी ना जी, उन्हां सिद्धां दे भी आप जी ने नाम सरवण किए। जेड़े जेड़े महाराज जी के बचन सुन के निरुत्तर होए जी, ईशरनाथ होर लंगर सिद्ध, कल उन्हां दा प्रसंग सीगा। ये महाराज सच्चे पातशाह जी के बचन सुन के निरुत्तर हो गए। गोरखनाथ ने ईशरनाथ नूं जदों भेजिया, ईशरनाथ ने गोरखनाथ नूं आके आखिया भी वह बहुत वड्डे हैं, गुरु नानक साहब बड़े वड्डे है, उन्हां तों किसे भी तरह के नाल असीं जित नहीं सकते जी, किसे तरीके दे नाल असीं जित नहीं सकते। फिर अगों ये गल आखी, कहन लगे भी तुसीं भी उन्हां नूं हुण जित्तण दा फुरना छड्ड दिओ। कर करा के मंगलनाथ नूं आखिया जी, मंगलनाथ नूं, मंगलनाथ ने गोरखनाथ नूं जो समझाया कि ये गुरु नानक साहब आप रब दा रूप ने, जिन्हां कोलों सारे हार गए है तुसीं आपे अंदाजा लाओ। मंगलनाथ ने सगो गोरखनाथ नूं भी आखिया भी गुरु जी तुसीं भी उन्हां दी शरण विच चले जाओ। फिर भी साध संगत जी मंगलनाथ अपने गुरु की आग्या मन के, गोरखनाथ की आग्या मन के महाराज सच्चे पातशाह जी दे कोल आ रहा है। बड़ा महान सिद्ध है, इन्हें महाराज सच्चे पातशाह जी नूं असल विच समझिया होया है। धन गुरु नानक साहब सच्चे पातशाह महाराज जी की वड्डी वड्याई जानदा है। ते हुण इहदे तों अगे आपां सरवण करना है, मंगलनाथ जिहड़ा वह गरीब नवाज सच्चे पातशाह महाराज जी की बड़ी वड्याई करके अपने गुरु दे कोलों तुरिया जी। बाकी जिहड़े सिद्ध सन ना जी, वह गुरु जी दे कोल जा के हो के आ के वड्याई करदे सन। मंगलनाथ पहलां ही वड्याई करदा होया गुरु जी दे कोल आया है। हुण इत्थों कथा आरंभ हुंदी है। सारी संगत प्यार नाल गद के आखो सतनाम श्री वाहे गुरु साहिब जी। फिर आखो जी सतनाम श्री वाहे गुरु साहिब जी। हाँ जी, श्री वाहे गुरु साहिब जी। सवैया विसल वजदी आयो है मंगल नाथ, तबै टिग बैठ अदेस कही कर बंधु। मंगल नाथ बड़ी श्रद्धा धार के धन गुरु नानक साहब सच्चे पातशाह जी दे कोल आया, ते हिरदे विच पहले ही प्यार वसिया होया सीगा जी। मंगल नाथ दे हिरदे च पहले ही बड़ा प्यार सीगा। मंगल नाथ आ के गरीब नवाज जी नूं नमस्कार करके ते सतगुरु जी दे कोल बैठ गया है। हाँ जी, द्वैदिश पायन को पर से कर कीन वडो सन्मान मुकंदु। क्यों मंगलनाथ नू प्यारे, ओ पहला ही चानना सीगा, पहला ही चानना सी, ते मंगलनाथ ने आके धन गुरु नानक साहब सच्चे पातशाह जी दे दोवां चरणां ते नमस्कार कीती जी। नमस्कार करके वड्डा सन्मान करके सच्चे पातशाह जी दे कोल बैठ गया मंगलनाथ। हाँ जी, प्रीत वदी अवलोकत लोचन मान्यो हृदय मैं पूर आनंदु। जदों मंगलनाथ सिद्ध ने अपनियां अखां नाल नेत्रां नाल धन गुरु नानक साहब सच्चे पातशाह जी दे दर्शन किते, ते दर्शन करदिआं सच्चे पातशाह जी दे प्रति होर प्यार वध गया जी। प्यार ते पहलां भी बड़ा सी, पर तुसीं अंदाजा लाया करो धन गुरु नानक साहब सच्चे पातशाह दे कैसे दर्शन होणगे जी। मंगलनाथ सीधा आम बंदे नहीं हैगे जी,
ਤੇ ਮਾੜੇ ਮੋਟੇ ਬੰਦੇ ਦਾ ਪ੍ਰਭਾਵ ਨਹੀਂ ਇਹ ਮੰਨਦੇ ਜੀ। ਮੰਗਲ ਨਾਥ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦਾ ਤੇ ਦਰਸ਼ਨ ਕਰਕੇ ਇਹਦੇ ਹਿਰਦੇ 'ਚ ਬੜਾ ਪਿਆਰ ਵੱਧ ਗਿਆ ਜੀ। ਹਾਂਜੀ। ਯੋ ਹਰ ਰੱਖੇ ਮਿਲ ਆਪਸ ਮੈਂ ਜੇ ਵਜਾਏ ਬਿਖਨ ਸੋ ਰਗ ਨੰਦੂ। ਤੇ ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਕਹਿੰਦੇ ਆ ਮੰਗਲ ਨਾਥ ਜਿਹੜਾ ਹੈ ਨਾ, ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਿਲ ਕੇ ਇੰਨਾ ਪ੍ਰਸੰਨ ਹੋਇਆ ਜਿਵੇਂ ਸ਼੍ਰੀ ਰਾਮ ਚੰਦਰ ਜੀ ਨੂੰ ਮਿਲ ਕੇ ਬਿਭੀਖਣ ਖੁਸ਼ ਹੋਇਆ ਸੀਗਾ ਜੀ। ਭਾਵ ਖੁਸ਼ੀ ਦਾ ਅੰਤ ਨਹੀਂ ਰਿਹਾ ਜੀ। ਹਾਂਜੀ। ਮੰਗਲ ਨਾਥ ਨੇ ਬੈਨ ਪਨੇ ਕਿਰ ਤਾਰਥ ਪਾਵ ਲੋਕਤ ਰੂਪਾ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਮੰਗਲ ਨਾਥ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਕਹਿੰਦਾ ਮਹਾਰਾਜ ਤੁਹਾਡੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ। ਮਹਾਰਾਜ ਆਪ ਜੀ ਦੇ ਦਰਸ਼ਨ ਕਰਕੇ ਮੈਂ ਕਿਰਤਾਰਥ ਹੋਇਆ। ਮਹਾਰਾਜ ਮੈਨੂੰ ਚੈਨ ਮਿਲਿਆ ਸੱਚੇ ਪਾਤਸ਼ਾਹ। ਹਾਂਜੀ। ਜਾਨਤ ਹੋ ਨਿਜ ਭਾਗ ਮਹਾਨ ਮਿਲਾ ਪ੍ਰਭ ਕੋ ਅਵਤਾਰ ਅਨੁਪਾ। ਮੇਰੇ ਕੋਈ ਵੱਡੇ ਭਾਗ ਨੇ, ਮੈਂ ਇਹ ਗੱਲ ਜਾਣਦਾ ਹੈ ਕਿ ਤੁਸੀਂ ਰੱਬ ਦੇ ਅਵਤਾਰ ਹੋ, ਆਪ ਪਰਮੇਸ਼ਰ ਹੋ, ਅਤੇ ਮੈਂ ਆ ਸਮਝਦਾ ਵੀ ਮੇਰੇ ਵੱਡੇ ਭਾਗ ਨੇ, ਤਾਂ ਜਾ ਕੇ ਮੈਨੂੰ ਸੱਚੇ ਪਾਤਸ਼ਾਹ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਗੁਰਮੁਖੋ ਗੱਲ ਸੱਚੀ ਹੈ, ਬੜੇ ਵੱਡੇ ਭਾਗ ਹੋਣ ਅਤੇ ਬੰਦਾ ਸਤਿਗੁਰੂ ਜੀ ਦੇ ਦਰਸ਼ਨ ਕਰਦਾ, ਤਾਂ ਉਹਦੇ ਤੋਂ ਵੀ ਵੱਡੇ ਭਾਗ ਹੋਣ ਅਤੇ ਬੰਦਾ ਦਰਸ਼ਨਾਂ ਦਾ ਲਾਭ ਉਠਾ ਲੈਂਦਾ ਹੈ ਜੀ। ਦਰਸ਼ਨਾਂ ਦਾ ਲਾਭ ਉਠਾ ਲੈਂਦਾ, ਲਾਭ ਨਹੀਂ ਉਠਾਇਆ ਜਾਂਦਾ ਜੀ। ਹਾਂਜੀ। ਅਜ ਭਇਓ ਸਫਲਾ ਸਭ ਜੋਗ ਪੇ ਗੋਚਰ ਧਿਆਨ ਹੈ ਕੇ ਅਵਨੁਪਾ। ਤੇ ਮੰਗਲ ਨਾਥ ਦੀ ਸ਼ਰਧਾ ਤੁਸੀਂ ਸੁਣੋ। ਮੰਗਲ ਨਾਥ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਮਹਾਰਾਜ ਅੱਜ ਤੱਕ ਮੈਂ ਜਿੰਨਾ ਯੋਗ ਸਾਧਨਾ 'ਚ ਸਮਾਂ ਲਾਇਆ ਸਾਰਾ ਅੱਜ ਸਫਲਾ ਹੋਇਆ। ਮਹਾਰਾਜ ਸਾਰੀ ਯੋਗ ਸਾਧਨਾ ਦਾ ਮੈਨੂੰ ਫਲ ਕੀ ਮਿਲਿਆ, ਮੈਨੂੰ ਤੁਹਾਡੇ ਦਰਸ਼ਨ ਹੋ ਗਏ ਆ ਕਹਿੰਦਾ। ਹਾਂਜੀ। ਸੰਤ ਸਹਾਇਕ ਦੰਬਨ ਕਾਇਕ ਹੋ ਗਤ ਦਾਇਕ ਜੇ ਭਾਵ ਕੂਪਾ। ਮਹਾਰਾਜ ਤੁਸੀਂ ਸੰਤਾਂ ਦੀ ਸਹਾਇਤਾ ਕਰਨ ਵਾਸਤੇ ਧਰਤੀ 'ਤੇ ਆਏ ਹੋ, ਅਤੇ ਮਹਾਰਾਜ ਪਖੰਡਾਂ ਦਾ ਨਾਸ਼ ਕਰਨ ਵਾਸਤੇ ਧਰਤੀ 'ਤੇ ਆਏ ਹੋ, ਅਤੇ ਮਹਾਰਾਜ ਇਸ ਸੰਸਾਰ 'ਤੇ ਭੁੱਲੇ ਭਟਕੇ ਜੀਵਾਂ ਨੂੰ ਪਰਮੇਸ਼ਰ ਦੇ ਰਸਤੇ ਪਾ ਕੇ ਮੁਕਤੀ ਦੇਣ ਵਾਸਤੇ ਆਏ ਹੋ, ਮੁਕਤੀ ਦੇਣ ਵਾਸਤੇ ਆਏ ਹੋ ਪਿਆਰਿਓ। ਸੰਤਾਂ ਦੀ ਸਹਾਇਤਾ ਅਤੇ ਦੰਭੀਆਂ ਪਖੰਡੀਆਂ ਦਾ ਨਾਸ਼ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਏ ਹੈ, ਦੰਭੀਆਂ ਪਖੰਡੀਆਂ ਦਾ ਨਾਸ਼ ਕਰਨ ਵਾਸਤੇ। ਅਤੇ ਅੱਜ ਕਮੀ ਅੱਜ ਵੀ ਕੋਈ ਨਹੀਂ ਹੈਗੀ ਜੀ, ਲੱਖਾਂ ਦਾ ਇਕੱਠ ਕਰਕੇ ਦੰਭੀ ਪਖੰਡੀ ਬਣ ਕੇ ਵੀ ਅਸੀਂ ਸੱਚ ਬੋਲਦੇ ਹਾਂ ਅਤੇ ਲੋਕਾਂ ਨੂੰ ਮਹਾਰਾਜ ਦੇ ਉੱਤੇ ਕਿੰਤੂ ਪਰੰਤੂ ਕਰਨਾ ਸਿਖਾ ਰਹੇ ਹੈ ਜੀ, ਸਤਿਗੁਰਾਂ ਦੇ ਉੱਤੇ ਕਿੰਤੂ ਪਰੰਤੂ ਕਰਨਾ ਸਿਖਾ ਰਹੇ ਹੈ। ਅਤੇ ਮਹਾਰਾਜ ਐਸੇ ਪਖੰਡੀਆਂ ਦਾ ਨਾਸ਼ ਵੀ ਛੇਤੀ ਕਰ ਦਿੰਦੇ ਹੁੰਦੇ ਹੈ, ਛੇਤੀ ਕਰ ਦਿੰਦੇ ਹੈ। ਮੰਗਲ ਨਾਥ ਕਹਿੰਦਾ ਮਹਾਰਾਜ, ਮਹਾਰਾਜ ਤੁਸੀਂ ਦੰਭੀਆਂ ਪਖੰਡੀਆਂ ਦਾ ਨਾਸ਼ ਕਰਨ ਵਾਸਤੇ ਆਏ ਹੋ ਇਸ ਧਰਤੀ 'ਤੇ। ਹਾਂਜੀ। ਸ੍ਰੀ ਗੁਰ ਪਾਖਤ ਧੰਨ ਤੂੰ ਮੈਂ ਸਭ ਸਿੱਧਨ ਤੇ ਅਤ ਉੱਤਮ ਰੀਤੀ। ਮੰਗਲ ਨਾਥ ਨੇ ਸਤਿਗੁਰੂ ਜੀ ਦੇ ਕੋਲ ਆ ਕੇ ਕੋਈ ਸਵਾਲ ਨਹੀਂ ਕੀਤਾ ਜੀ, ਆਪਣੀ ਯੋਗ ਮਤ ਵਿੱਚ ਆਉਣ ਵਾਸਤੇ ਨਹੀਂ ਕਿਹਾ, ਨਿਮਰਤਾ ਧਾਰਨ ਕੀਤੀ। ਅਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮੰਗਲ ਨਾਥ ਤੂੰ ਧੰਨ ਹੈ। ਮਹਾਰਾਜ ਕਹਿੰਦੇ ਤੂੰ ਧੰਨ ਹੈ, ਕਿਉਂ? ਸਿੱਧਾਂ ਦੇ ਵਿੱਚ ਰਹਿ ਕੇ ਵੀ ਤੇਰੀ ਮਤ ਬੜੀ ਵਧੀਆ। ਮਹਾਰਾਜ ਕਹਿਣ ਲੱਗੇ ਤੇਰੀ ਮਤ ਬੜੀ ਵਧੀਆ। ਮਹਾਰਾਜ ਕਹਿਣ ਲੱਗੇ ਹਾਂਜੀ। ਤੋਹੇ ਸਮਾਨ ਲਖੋ ਨਾ ਹੈ ਆਨ ਕੀ ਉਹ ਮਨ ਮਾਹੇ ਤੇ ਮਨ ਮਾਹੇ ਤੇ ਵਿਪਰੀਤੀ। ਕਹਿਣ ਲੱਗੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮੰਗਲ ਨਾਥ ਤੇਰੇ ਤੋਂ ਪਹਿਲਾਂ ਜਿੰਨੇ ਆਏ ਪੁੱਠੀਆਂ ਹੀ ਗੱਲਾਂ ਕਰਦੇ ਰਹੇ ਕੀ ਉਹ ਮਨ ਮਨ ਵਾਹਿਗੁਰੂ ਤੋਹੇ ਸਮਾਨ ਲਖੋ ਨਹਿ ਆਨ। ਮਹਾਰਾਜ ਕਹਿੰਦੇ ਤੇਰੇ ਵਰਗਾ ਹੋਰ ਕੋਈ ਸਿੱਧ ਨਹੀਂ ਹੈਗਾ, ਤੂੰ ਉੱਤਮ ਹੈ, ਕਿਉਂ? ਕੀ ਉਹ ਮਨ ਮਨ ਹੈ ਤੇ ਵਿਪਰੀਤੀ,
ਤੂੰ ਆਪਣੇ ਮਨ ਦੇ ਮਾਣ ਤੋਂ ਉਲਟ ਹੋ ਕੇ ਆਇਆ। ਮਹਾਰਾਜ ਕਹਿੰਦੇ ਨਿਮਰਤਾ ਦੇ ਵਿੱਚ ਆਇਆ, ਸੱਚੇ ਪਾਤਸ਼ਾਹ ਕਹਿਣ ਲੱਗੇ। ਹਾਂਜੀ, ਬੋਲ ਕੀ ਰਾਮ ਦੂਰੀ ਹਰ ਕਾਵਤ ਮਾਨੋ ਸੁਦਾ ਨਮਤਾ ਤੁਮ ਪੀਤੇ। ਮਹਾਰਾਜ ਕਹਿਣ ਲੱਗੇ ਮੰਗਲ ਨਾਥ, ਤੇਰੇ ਤੇ ਬੋਲਾਂ ਵਿੱਚ ਬੜਾ ਰਸ ਹੈ। ਮਹਾਰਾਜ ਕਹਿਣ ਲੱਗੇ ਬੋਲਾਂ ਵਿੱਚ ਬੜਾ ਰਸ ਹੈ, ਬੜੀ ਨਿਮਰਤਾ ਦੇ ਨਾਲ ਤੂੰ ਬਚਨ ਕੀਤਾ। ਮਹਾਰਾਜ ਕਹਿਣ ਲੱਗੇ ਹਾਂਜੀ, ਮਾਨਸ ਦੇਹ ਕੋ ਲਾਭ ਯਹੀ ਤਜ ਮਨ ਕਰੈ ਪਦ ਸੰਤਨ ਪ੍ਰੀਤੀ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਮਨੁੱਖਾ ਜਨਮ ਦਾ ਲਾਭ ਹੀ ਇਹੋ ਹੈ। ਕੀ ਲਾਭ ਹੈ? ਮਨੁੱਖਾ ਜਨਮ ਦਾ ਲਾਭ ਇਹ ਹੈ ਵੀ ਮਾਣ ਹੰਕਾਰ ਦੂਰ ਕਰਕੇ ਬੰਦਾ ਸੰਤਾਂ ਦੀ ਸੇਵਾ ਕਰੇ, ਰੱਬ ਦੇ ਪਿਆਰਿਆਂ ਦੀ ਸੇਵਾ ਕਰੇ, ਅਤੇ ਬੰਦਾ ਕਿੱਥੋਂ ਮਾਣ ਹੰਕਾਰ ਛੱਡਦਾ ਹੈ ਜੀ। ਮਾਣ ਹੰਕਾਰ ਛੱਡ ਕੇ ਰੱਬ ਦੇ ਪਿਆਰੇ ਸੰਤਾਂ ਦੀ ਸੇਵਾ ਕਰੇ। ਹਾਂਜੀ, ਮੰਗਲ ਨਾਥ ਨੇ ਸ਼੍ਰੋਣ ਸੁਨੇ ਕਰ ਨੀਚੇ ਕੋ ਲੋਚਨ ਬਾਨੀ ਅਲਾਈ। ਜਦੋਂ ਮੰਗਲ ਨਾਥ ਨੇ ਮਹਾਰਾਜ ਜੀ ਦੇ ਮੁਖੋਂ ਆਪਣੀ ਸਿਫਤ ਸੁਣੀ ਨਾ ਜੀ, ਤੇ ਮੰਗਲ ਨਾਥ ਇੰਜ ਚੌੜਾ ਹੋ ਕੇ ਨਹੀਂ ਬੈਠਾ ਜੀ, ਮੰਗਲ ਨਾਥ ਨਿਮਰਤਾ ਵਿੱਚ ਆ ਗਿਆ ਜੀ। ਨਿਮਰਤਾ ਵਿੱਚ ਆ ਗਏ, ਭਾਵੇਂ ਸਤਿਕਾਰ ਕਰੇ ਲੋ, ਨਿਮਰਤਾ ਦੇ ਵਿੱਚ ਆ ਗਏ ਮੰਗਲ ਨਾਥ ਹੋਣੀ, ਤੇ ਬੜੇ ਪ੍ਰੇਮ ਨਾਲ ਮਹਾਰਾਜ ਨੂੰ ਕਹਿਣ ਲੱਗੇ ਹਾਂਜੀ, ਰਾਵਰ ਕੀ ਕਰੁਣਾ ਹੋਏ ਜਾਂ ਪਰ ਤਾਹੂ ਭਲੇ ਮਤ ਦੇਹੋ ਬੁਝਾਈ। ਤੇ ਸੱਚੇ ਪਾਤਸ਼ਾਹ ਮਹਾਰਾਜ ਨੂੰ ਮੰਗਲ ਨਾਥ ਕਹਿਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ ਜਿਹਦੇ ਉੱਤੇ ਤੁਸੀਂ ਮਿਹਰ ਕਰ ਦਿਓ, ਉਹਦੇ ਅੰਦਰ ਭਲੀ ਮਤ ਪ੍ਰਗਟ ਹੋ ਜਾਂਦੀ ਹੈ। ਗੱਜ ਕੇ ਆਖੋ ਵਾਹਿਗੁਰੂ, ਗੱਜ ਕੇ। ਸੰਗਤ ਜੀ, ਮਤ ਸੁਮਤ ਤੇਰਾ ਵਸ ਸਵਾਮੀ, ਚੰਗੀ ਮਤ ਹੋਣੀ ਅਤੇ ਮਾੜੀ ਮਤ ਹੋਣੀ ਬੰਦੇ ਦੇ ਵੱਸ ਕੁਝ ਨਹੀਂ ਹੈਗਾ, ਰੱਬ ਦੇ ਵੱਸ ਹੈਗਾ ਜੀ। ਕਈਆਂ ਨੂੰ ਵਧੀਆ ਮਤ ਦੇ ਕੇ ਅਤੇ ਸਾਧ ਸੰਗਤ ਜੀ ਆਪਣੀ ਸਿਫਤ ਕਰਾ ਲੈਂਦੇ ਹੈ, ਅਤੇ ਕਈਆਂ ਨੂੰ ਨਿੰਦਾ ਵਾਲੇ ਪਾਸੇ ਪਾ ਦਿੰਦੇ ਜੀ, ਕਿੰਤੂ ਪਰੰਤੂ ਵਾਲੇ ਪਾਸੇ ਪਾ ਦਿੰਦੇ। ਇਹ ਸ੍ਰੇਸ਼ਟ ਮਤ ਹੋਣੀ ਇਹ ਬੰਦੇ ਦੇ ਵੱਸ ਨਹੀਂ ਹੈ ਸਾਧ ਸੰਗਤ ਜੀ, ਇਹ ਸੱਚੇ ਪਾਤਸ਼ਾਹ ਦੇ ਵੱਸ ਹੈ। ਅਤੇ ਮਹਾਰਾਜ ਨੇ ਬੜੀ ਥਾਵਾਂ 'ਤੇ ਬਾਣੀ 'ਚ ਆਖਿਆ, ਬੰਦਿਆ ਤੇਰੇ ਵੱਸ ਵਿੱਚ ਕੁਝ ਨਹੀਂ ਹੈਗਾ, ਜਿਵੇਂ ਰੱਬ ਚਾਹੁੰਦਾ ਉਵੇਂ ਤੈਨੂੰ ਚਲਾਉਂਦਾ ਹੈ। ਮਹਾਰਾਜ ਆਪ ਵੀ ਬਾਣੀ 'ਚ ਕਹਿੰਦੇ ਹੈ, ਕਹਿੰਦੇ ਸਾਡੇ ਵੱਸ ਵਿੱਚ ਕੁਝ ਨਹੀਂ ਹੈਗਾ, ਅਸੀਂ ਕਿਹੋ ਜਿਹੇ ਹਾਂ ਜਿਉਂ ਜੰਤੀ ਕੇ ਵੱਸ ਜੰਤ, ਜਿਵੇਂ ਜੰਤ ਵਾਜਾ ਵਾਜਾ ਵਜਾਉਣ ਵਾਲੇ ਦੇ ਵੱਸ ਹੁੰਦਾ ਹੈ ਨਾ, ਵਾਜਾ ਆਪਣੀ ਮਰਜ਼ੀ ਨਾਲ ਨਹੀਂ ਵੱਜਦਾ, ਕਹਿੰਦੇ ਅਸੀਂ ਵੀ ਉਹੋ ਜਿਹੇ ਹੈਗੇ ਹਾਂ। ਮੰਗਲ ਨਾਥ ਹੋਣੀ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ ਇਹ ਮਤ ਸੁਮਤ ਮਹਾਰਾਜ ਆਪ ਜੀ ਦੇ ਕੋਲ ਹੈ, ਸੱਚੇ ਪਾਤਸ਼ਾਹ ਜਿਹਦੇ 'ਤੇ ਤੁਸੀਂ ਕਿਰਪਾ ਕਰਦੇ ਹੋ, ਮਹਾਰਾਜ ਉਹਨੂੰ ਮਤ ਆ ਜਾਂਦੀ ਹੈ। ਹੁਣ ਵੇਖੋ ਕਈ ਬੱਚੇ ਸਾਧ ਸੰਗਤ ਜੀ ਜਨਮ ਲੈਂਦਿਆਂ ਹੀ ਬੜੀ ਵਧੀਆ ਮਤ ਵਾਲੇ ਹੁੰਦੇ ਹੈ, ਅਤੇ ਮਾਫ਼ ਕਰਿਓ ਕਈ ਬਜ਼ੁਰਗ ਹੋ ਜਾਂਦੇ ਪਰ ਮਤ ਨਾਮ ਦੀ ਚੀਜ਼ ਨਹੀਂ ਹੁੰਦੀ ਉਹਨਾਂ ਅੰਦਰ ਜੀ। ਹਾਂਜੀ, ਸੰਤਨ ਕੋ ਗੁਣ ਮਨ ਮਿਟਾਵਨ ਮਾਧੁਰਤਾ ਸੰਗ ਬੈਨ ਕਹਾਈ। ਤੇ ਸੱਚੇ ਪਾਤਸ਼ਾਹ ਗਰੀਬ ਨਵਾਜ, ਮਹਾਰਾਜ ਸੰਤਾਂ ਦਾ ਇਹ ਗੁਣ ਹੁੰਦਾ ਹੈ, ਸੰਤਾਂ ਨੂੰ ਮਿਲ ਕੇ ਬੰਦੇ ਦਾ ਮਾਣ ਦੂਰ ਹੋ ਜਾਂਦਾ ਹੈ, ਹੰਕਾਰ ਦੂਰ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਤੁਸੀਂ ਤੇ ਆਏ ਹੀ ਇਸ ਕਾਰਜ ਕਰਕੇ ਧਰਤੀ ਤੇ ਆਓ। ਹਾਂਜੀ, ਮੇਰਕ ਚਲੋ ਸਿੱਧ ਮੰਡਲੀ ਮੈਂ ਦਰਸ਼ਨ ਕੋ ਦੇਹੋ ਸਭੈ ਸੁਖ ਪਾਈ। ਤੇ ਮਹਾਰਾਜ ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ, ਮਹਾਰਾਜ ਕਿਰਪਾ ਕਰੋ ਤੋ ਸੁਮੇਰ ਪਰਬਤ ਤੇ ਚੱਲੋ, ਸਿੱਧ ਮੰਡਲੀ ਨੂੰ ਦਰਸ਼ਨ ਦਿਓ ਜਾ ਕੇ ਮਹਾਰਾਜ। ਹਾਂਜੀ, ਜੇਨਾ ਚਲੇ ਤੇ ਹੇਟਾਂ ਥੁੰਮ ਹੀ ਪੁਗ ਪਗ ਤਾਵਨ ਕੋ ਕੱਛ ਲਿਆਵੋ ਹੋ ਜਾਈ। ਪਹਿਲਾ ਸਿੱਧ ਚੇ ਗੁਰਮੁਖੋ ਜਿਹਨੇ ਇਹ ਬਚਨ ਮਹਾਰਾਜ ਸੱਚੇ ਪਾਤਸ਼ਾਹ ਨਾਲ ਕੀਤਾ, ਭਾਈ ਜੀ ਕਹਿਣ ਲੱਗੇ ਹੈ ਮੰਗਲ ਨਾਥ ਹੋਣੀ, ਕਹਿੰਦੇ ਸੱਚੇ ਪਾਤਸ਼ਾਹ ਜੇ ਮਹਾਰਾਜ ਤੁਸੀਂ ਨਹੀਂ ਵੀ ਜਾਣਾ, ਇੱਥੇ ਬੈਠਣਾ, ਮੈਨੂੰ ਹੁਕਮ ਕਰੋ ਤੁਹਾਡੇ ਛਕਣ ਵਾਸਤੇ ਕੀ ਲੈ ਕੇ ਆਵਾਂ। ਮਹਾਰਾਜ ਕਿਸੇ ਸਿੱਧ ਨੇ ਇਹ ਗੱਲ ਨਹੀਂ ਕੀਤੀ, ਆਉਂਦੇ ਹੀ ਸਵਾਲਾਂ ਦੀ ਲੜੀ ਸ਼ੁਰੂ ਕਰ ਪੈਂਦੇ ਸੀਗੇ ਜੀ। ਹਾਂਜੀ, ਆਨੰਦ ਤੇ ਬਿਗ ਸੇ ਗੁਰ ਬੋਲਤ ਪਾਓ ਪਿਖਾ ਤੁਮ ਤੇ ਤ੍ਰਿਪਤਾਈ। ਤੇ ਗੱਜ ਕੇ ਆਖੋ ਵਾਹਿਗੁਰੂ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਮੰਗਲ ਨਾਥ, ਤੇਰਾ ਪਿਆਰ ਵੇਖ ਕੇ ਹੀ ਅਸੀਂ ਤ੍ਰਿਪਤ ਹੋ ਗਏ ਹਾਂ। ਮਹਾਰਾਜ ਕਹਿੰਦੇ ਤ੍ਰਿਪਤ ਦਾ ਅਰਥ ਹੈ ਰੱਜਣਾ। ਮਹਾਰਾਜ ਕਹਿੰਦੇ ਜਿਹੜੇ ਤੂੰ ਮਿੱਠੇ ਬੋਲ ਬੋਲ ਰਿਹਾ ਨਾ, ਮਹਾਰਾਜ ਕਹਿੰਦੇ ਅਸੀਂ ਇਹਦੇ ਨਾਲ ਹੀ ਰੱਜ ਗਏ ਹਾਂ। ਸੱਚੇ ਪਾਤਸ਼ਾਹ ਕਹਿੰਦੇ
ਕੌੜੇ ਬੋਲਾਂ ਨਾਲ ਵੀ ਬੰਦਾ ਰੱਜ ਜਾਂਦਾ, ਜਦੋਂ ਕੌੜੇ ਬੋਲ ਬੋਲਦਾ ਨਾ ਬੰਦਾ, ਫਿਰ ਵੀ ਨਹੀਂ ਕੁਝ ਛਕਣ ਨੂੰ ਜੀ ਕਰਦਾ ਜੀ, ਫਿਰ ਵੀ ਨਹੀਂ ਕੁਝ ਛਕਣ ਨੂੰ ਜੀ ਕਰਦਾ। ਤੇ ਮਿੱਠੇ ਬੋਲ ਵੀ ਬੰਦੇ ਨੂੰ ਰਜਾ ਦਿੰਦੇ ਆ। ਮਹਾਰਾਜ ਕਹਿੰਦੇ ਅਸੀਂ ਤੇਰਾ ਪ੍ਰੇਮ ਵੇਖ ਕੇ ਰੱਜ ਗਏ ਹਾਂ। ਹਾਂਜੀ, ਖਾਨੇ ਕੀ ਚਾਹੇ ਨਾ ਔਰ ਰਹੀ, ਮਿਲ ਵਾਕ ਅਲਾਏ ਰਹੇ ਹਰ ਖਾਈ। ਵੇਖ ਲੋ ਮਹਾਰਾਜ ਕੀ ਕਹਿ ਰਹੇ ਆ। ਮਹਾਰਾਜ ਕਹਿੰਦੇ ਮੰਗਲ ਨਾਥ, ਸਾਨੂੰ ਪ੍ਰੇਮ ਤੋਂ ਸਿਵਾ ਹੋਰ ਕੁਝ ਵੀ ਛਕਣ ਨੂੰ ਨਹੀਂ ਚਾਹੀਦਾ। ਮਹਾਰਾਜ ਕਹਿੰਦੇ ਖਾਨੇ ਕੀ ਚਾਹੇ ਨਾ ਔਰ ਰਹੇ, ਮਹਾਰਾਜ ਕਹਿੰਦੇ ਆ ਕੁਝ ਹੋਰ ਛਕਣ ਦੀ ਚਾਹਤ ਹੀ ਨਹੀਂ ਹੈਗੀ ਸਾਡੇ ਅੰਦਰ। ਕੀ ਛਕਣਾ? ਪ੍ਰੇਮਾ ਭਗਤੀ। ਮਹਾਰਾਜ ਪ੍ਰੇਮ ਛਕਦੇ ਆ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ ਆ ਸਾਨੂੰ ਇਹੋ ਹੀ ਸਭ ਤੋਂ ਅੱਛਾ ਲੱਗਦਾ, ਚੰਗਾ ਲੱਗਦਾ। ਮੰਗਲ ਨਾਥ ਚਲੋ ਤੁਮ ਅਗਰਜ ਆਵਤ ਹੈ ਨਾ ਬਿਲੰਬ ਹੈ ਕਾਈ। ਮੰਗਲ ਨਾਥ ਦਾ ਚਿੱਤ ਮਹਾਰਾਜ ਦੇ ਬਚਨ ਸੁਣ ਕੇ ਬੜਾ ਖੁਸ਼ ਹੋ ਰਿਹਾ ਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਮੰਗਲ ਨਾਥ ਹੁਣ ਤੁਸੀਂ ਚਲੋ, ਅਸੀਂ ਤੁਹਾਡੇ ਪਿੱਛੇ ਪਿੱਛੇ ਆਪੇ ਹੀ ਆ ਜਾਣਾ। ਮਹਾਰਾਜ ਕਹਿਣ ਲੱਗੇ ਹਾਂਜੀ ਸੋਰਠਾ ਸ੍ਰੀ ਗੁਰੂ ਕੋ ਹਰ ਖਾਏ ਆਪ ਹਰਖ ਉਰ ਬਹੁਤ ਕਰ। ਸੱਚੇ ਪਾਤਸ਼ਾਹ ਮਹਾਰਾਜ ਨੂੰ ਖੁਸ਼ ਕਰਕੇ ਤੇ ਆਪ ਵੀ ਮੰਗਲ ਨਾਥ ਖੁਸ਼ ਹੋ ਕੇ ਹਾਂਜੀ ਬੰਦਨ ਕਰ ਸਿਰ ਨਾਏ ਮੰਗਲ ਗਯੋ ਸੁਮੇਰ ਪੈ। ਤੇ ਮੰਗਲ ਨਾਥ ਸੱਚੇ ਪਾਤਸ਼ਾਹ ਨੂੰ ਮੱਥਾ ਟੇਕ ਕੇ ਤੇ ਸੁਮੇਰ ਪਰਬਤ ਤੇ ਚਲੇ ਗਿਆ ਗੱਜ ਕੇ। ਆਖੋ ਵਾਹਿਗੁਰੂ। ਮਹਾਰਾਜ ਦੇ ਚਰਨਾਂ ਚ ਮੱਥਾ ਟੇਕ ਕੇ ਨਾ ਸੁਮੇਰ ਪਰਬਤ ਤੇ ਚਲੇ ਗਿਆ। ਵੇਖ ਲੋ ਉਹਨੇ ਕੋਈ ਸਵਾਲ ਨਹੀਂ ਕੀਤਾ, ਉਲਟਾ ਛਕਣ ਛਕਾਉਣ ਦੀ ਗੱਲ ਕੀਤੀ ਵੀ ਮਹਾਰਾਜ ਛਕਣਾ ਕੀ ਹੈ ਸੱਚੇ ਪਾਤਸ਼ਾਹ। ਹਾਂਜੀ ਮਰਹਰੀ ਛੰਦ ਬੁਝੈ ਮਰਦਾਨਾ ਪ੍ਰਭੂ ਸੁਜਾਨਾ ਇਹ ਜੋਗੀ ਜੋ ਆਏ। ਤੇ ਭਾਈ ਮਰਦਾਨਾ ਜੀ ਸੱਚੇ ਪਾਤਸ਼ਾਹ ਨੂੰ ਪੁੱਛਦੇ ਜਦੋਂ ਮੰਗਲ ਨਾਥ ਹੋਣੀ ਚਲੇ ਗਏ ਨਾ, ਤੇ ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਇਹ ਜਿਹੜਾ ਜੋਗੀ ਆਇਆ ਸੀ ਸਾਡੇ ਕੋਲ। ਹਾਂਜੀ ਕੋਮਲ ਮੁਖ ਬੈਨਾ ਮਨ ਮਹਿ ਚੈਨਾ ਜਿਹ ਕੋ ਸੁਭਾਗ ਸੁਭਾਏ। ਸੱਚੇ ਪਾਤਸ਼ਾਹ ਇਹਦੇ ਮਨ 'ਚ ਚੈਨ ਹੈਗਾ ਮਹਾਰਾਜ, ਇਹਦੇ ਮਨ 'ਚ ਚੈਨ ਬੜਾ ਹੈ ਤੇ ਚੈਨ ਕਰਕੇ ਇਹਦੇ ਬੋਲ ਬੜੇ ਮਿੱਠੇ ਹੈ ਜੀ। ਗੁਰਮੁਖੋ ਉੱਦਾਂ ਬੰਦਾ ਮਿੱਠੇ ਮਿੱਠੇ ਬੋਲ ਬੋਲੇ ਫਿੱਕੇ ਲੱਗਦੇ, ਜੇ ਜਿਹਦੇ ਮਨ 'ਚ ਚੈਨ ਹੁੰਦਾ ਹੈ ਨਾ ਉਹ ਬੋਲ ਬੋਲੇ ਤੇ ਮਿੱਠੇ ਲੱਗਦੇ ਹੈ। ਅਤੇ ਜਿਨ੍ਹਾਂ ਦੇ ਆਪਣੇ ਮਨ ਵਿੱਚ ਚੈਨ ਨਹੀਂ ਹੈ ਤੁਸੀਂ ਉਹਨਾਂ ਦਾ ਕਥਾ ਪ੍ਰਚਾਰ ਸੁਣ ਕੇ ਵੇਖ ਲਓ, ਅੱਗ ਹੀ ਲਾਈ ਤੁਰਦੇ ਹੈ ਜੀ, ਅੱਗ ਹੀ ਲਾਈ ਜਾਂਦੇ, ਜਿੱਧਰ ਬੋਲਦੇ ਅੱਗ ਹੀ ਲੱਗੀ ਜਾਂਦੀ ਜੀ ਉਸ ਪਾਸੇ ਦੀ। ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਇਹਦੇ ਮਨ 'ਚ ਚੈਨ ਹੈ, ਇਹਦੇ ਬੈਨ ਬੋਲ ਬੜੇ ਮਿੱਠੇ ਨੇ ਸੱਚੇ ਪਾਤਸ਼ਾਹ, ਬੜਾ ਵਧੀਆ ਸੁਭਾਅ ਹੈ। ਹਾਂਜੀ ਬਹੁ ਭਾਉ ਸੋ ਕੀਨੋ ਤਵ ਜਸ ਚੀਨੋ ਨਹੀਂ ਉਚਾਰਾ ਬਾਦ। ਸੱਚੇ ਪਾਤਸ਼ਾਹ ਮਹਾਰਾਜ ਇਹਨੇ ਤੇ ਬੜੀ ਸ਼ਰਧਾ ਵਿਖਾਈ ਹੈ, ਆਉਂਦਿਆਂ ਨਮਸਕਾਰ ਕੀਤੀ ਹੈ, ਸ਼ਰਧਾ ਵਿਖਾਈ ਹੈ, ਤੇ ਮਹਾਰਾਜ ਕੋਈ ਲੜਾਈ ਝਗੜੇ ਵਾਲੀ ਗੱਲ ਵੀ ਨਹੀਂ ਕੀਤੀ ਆਪ ਜੀ ਨਾਲ। ਹਾਂਜੀ ਮਿਲ ਕਰ ਹਰ ਖਾਇਓ ਔਰ ਸੁਖ ਪਾਇਓ ਕਰਿਓ ਤੁਮੈ ਅਹਿਲਾਦ। ਤੇ ਮਹਾਰਾਜ ਆਪ ਜੀ ਨੂੰ ਵੀ ਖੁਸ਼ ਕੀਤਾ, ਆਪਣੇ ਆਪ ਨੂੰ ਵੀ ਖੁਸ਼ ਕੀਤਾ, ਇਹਦੇ ਅੰਦਰ ਸੁੱਖ ਵੱਸਦਾ ਮਹਾਰਾਜ ਸੱਚੇ ਪਾਤਸ਼ਾਹ। ਗੱਜ ਕੇ ਆਖੋ ਵਾਹਿਗੁਰੂ। ਤੁਸੀਂ ਦੋ ਰੱਬ ਦੇ ਪਿਆਰਿਆਂ ਨੂੰ ਮਿਲਦਿਆਂ ਵੇਖੋ ਕਿਤੇ ਕਿੰਨੇ ਆਨੰਦ ਨਾਲ ਮਿਲਦੇ ਜੀ ਉਹ ਜੀ, ਕਿਉਂ ਉਹਨਾਂ ਦੇ ਅੰਦਰ ਸੁੱਖ ਵੱਸ ਰਿਹਾ ਹੁੰਦਾ। ਅਤੇ ਮਾਫ ਕਰਿਓ ਇਹ ਜਿਹੜੇ ਤਰਕੀ ਮਿਲਦੇ ਹੈ, ਇਹ ਬਸ ਪੁੱਛੋ ਹੀ ਨਾ ਕੁਛ ਜੀ, ਤੁਸੀਂ ਜੀ ਪੁੱਛੋ ਹੀ ਕੁਛ ਨਾ ਮਹਾਰਾਜ, ਇਹਦੇ ਅੰਦਰ ਸੁੱਖ ਬੜਾ ਸੀਗਾ। ਹਾਂਜੀ ਸੁਨ ਵਾਕ ਬਖਾਨੇ ਸੁਨ ਮਰਦਾਨੇ ਇੱਕ ਜੈਸੇ ਸਭ ਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਮਰਦਾਨਿਆ ਸਾਡੀ ਗੱਲ ਧਿਆਨ ਨਾਲ ਸੁਣ, ਸਾਰੇ ਮਨੁੱਖ ਇੱਕ ਜੈਸੇ ਨਹੀਂ ਹੁੰਦੇ। ਮਹਾਰਾਜ ਕਹਿੰਦੇ ਸਾਰੇ ਮਨੁੱਖ ਇੱਕ ਜੈਸੇ ਨਹੀਂ ਹੁੰਦੇ, ਮੇਰੇ ਪ੍ਰਭ ਸੱਚ ਹੈ ਇੱਕ ਖੇਲ ਰਚਾਇਆ ਕੋਈ ਨਾ ਕਿਸ ਹੀ ਜਿਹਾ ਉਪਾਇਆ। ਹਾਂਜੀ ਤਾਰੈ ਬਹੁ ਬੇਖਾ ਦੰਭ ਵਿਸ਼ੇਖਾ ਨਹਿ ਕੋ ਕਰਮ ਕਮਾਹੇ। ਸੱਚੇ ਪਾਤਸ਼ਾਹ ਕਹਿੰਦੇ ਕਈਆਂ ਬਸ ਭੇਖ ਹੀ ਧਾਰਨ ਕੀਤਾ ਹੁੰਦਾ ਹੈ, ਕੱਪੜੇ ਹੀ ਧਰਮ ਦੇ ਪਾਏ ਹੁੰਦੇ ਤੇ ਅੰਦਰ ਕੁਝ ਨਹੀਂ ਹੁੰਦਾ, ਪਖੰਡ ਕਰਦੇ ਆ ਮਹਾਰਾਜ ਕਹਿੰਦੇ। ਹਾਂਜੀ ਪੂਰਨ ਮਦ ਕੋਟਾ ਤਿੰਨਹਿ ਤੋਟਾ ਜਿਉਂ ਜਿਉਂ ਬਾਹਰ ਤਿਉਂ ਅੰਤਰ। ਤੇ ਸੱਚੇ ਪਾਤਸ਼ਾਹ ਕਹਿੰਦੇ ਮਰਦਾਨਿਆ ਐਸੇ ਲੋਕ ਬੜੇ ਥੋੜ੍ਹੇ ਨੇ, ਕਰੋੜਾਂ ਵਿੱਚੋਂ ਇੱਕ ਅੱਧਾ ਹੁੰਦਾ ਹੈ ਜਿਹਦੇ ਅੰਦਰ ਪਰਮੇਸ਼ਰ ਦਾ ਪਿਆਰ ਹੁੰਦਾ, ਅਤੇ ਜਿਹੋ ਜਿਹਾ ਉਹਦਾ ਅੰਦਰ ਹੈ ਉਵੇਂ ਹੀ ਉਹ ਬਾਹਰ ਰਹਿੰਦਾ ਹੈ। ਐਸੇ ਲੋਕ ਬੜੇ ਥੋੜ੍ਹੇ ਨੇ ਸੱਚੇ ਪਾਤਸ਼ਾਹ ਕਹਿਣ ਲੱਗੇ। ਹਾਂਜੀ ਕਰੁਣਾ ਕਰ ਤਾਰੰਗ ਜਿਹ ਪਰ ਧਾਰੰਗ
ਤਹਿਯੋ ਸੁਮਤ ਨਿਰੰਤਰ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਮਰਦਾਨਿਆ, ਜਿਹਦੇ ਉੱਤੇ ਸੱਚੇ ਪਾਤਸ਼ਾਹ ਮਿਹਰ ਕਰਦਾ, ਪਰਮੇਸ਼ਰ ਕਿਰਪਾ ਕਰਦਾ, ਮਹਾਰਾਜ ਕਹਿੰਦੇ ਉਹਦੇ ਉੱਤੇ ਇਹ ਦਾਤ ਉਹਨੂੰ ਮਿਲਦੀ ਹੈ, ਉਹਦਾ ਸੁਭਾਅ ਵਧੀਆ ਹੋ ਜਾਂਦਾ। ਗੱਜ ਕੇ ਆਖੋ ਵਾਹਿਗੁਰੂ। ਧਾਰਮਿਕ ਪੁਰਸ਼ਾਂ ਦਾ ਖਾਸ ਕਰਕੇ ਸਾਧ ਸੰਗਤ ਜੀ ਜਿਹੜਾ ਸੁਭਾਅ ਹੈ ਨਾ, ਉਹ ਵਧੀਆ ਹੋਣਾ ਚਾਹੀਦਾ ਹੈ ਜੀ, ਵਧੀਆ ਹੋਣਾ ਚਾਹੀਦਾ। ਇਹ ਕੀ ਹੈ, ਸਟੇਜ 'ਤੇ ਹੀ ਲੜਦੇ ਝਗੜਦੇ ਰਹਿੰਦੇ ਹੈ, ਉਹ ਕਿੰਤੂ ਪਰੰਤੂ ਕਰਦੇ ਰਹਿੰਦੇ ਹੈ। ਮਹਾਰਾਜ ਕਿਰਪਾ ਵੇਖੋ ਕਰ ਰਹੇ, ਮਹਾਰਾਜ ਕਹਿੰਦੇ ਸ਼ਾਂਤੀ ਵਾਲਾ ਸੁਭਾਅ ਐਵੇਂ ਨਹੀਂ ਮਿਲਦਾ, ਜਿਨ੍ਹਾਂ 'ਤੇ ਰੱਬ ਦੀ ਮਿਹਰ ਹੁੰਦੀ ਹੈ ਨਾ ਉਹਨਾਂ ਨੂੰ ਇਹ ਸੁਭਾਅ ਮਿਲਦਾ ਜੀ। ਹਾਂਜੀ, ਦੋਹਰਾ ਮਰਦਾਨਾ ਪੁੰਨ ਬਚ ਕਹੈ ਚੱਲੀਏ ਅਭੇ ਸੁਮੇਰ। ਅਤੇ ਭਾਈ ਮਰਦਾਨਾ ਜੀ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਮਹਾਰਾਜ, ਮਹਾਰਾਜ ਹੁਣ ਕਿਰਪਾ ਕਰੋ ਫਿਰ ਸੁਮੇਰ ਪਰਬਤ 'ਤੇ ਵੀ ਚੱਲੀਏ। ਹਾਂਜੀ, ਸਭ ਸਿੱਧਨ ਕੋ ਦੇਖੀਏ ਕਿਉਂ ਕੀਨੀ ਪ੍ਰਭ ਦੇਰ। ਮਹਾਰਾਜ ਸੱਚੇ ਪਾਤਸ਼ਾਹ ਹੁਣ ਬਾਕੀ ਸਿੱਧਾਂ ਨੂੰ ਵੀ ਵੇਖ ਲਈਏ, ਮਹਾਰਾਜ ਬੜਾ ਸਮਾਂ ਲਾ ਰਹੇ ਸੱਚੇ ਪਾਤਸ਼ਾਹ ਆਪ ਜੀ। ਹਾਂਜੀ, ਸੋਰਠਾ ਬੋਲੇ ਬਹੁਰ ਕਿਰਪਾਲ ਏਕ ਸਿੱਧ ਆਵਨ ਰਹੇ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਮਰਦਾਨਾ ਜੀ ਨੂੰ ਮਹਾਰਾਜ ਕਹਿਣ ਲੱਗੇ, ਮਹਾਰਾਜ ਕਹਿੰਦੇ ਮਰਦਾਨਿਆ ਬਾਕੀ ਤੇ ਕੰਮ ਹੋ ਗਿਆ, ਇੱਕ ਸਿੱਧ ਆਉਣ ਵਾਲਾ ਰਹਿ ਗਿਆ। ਮਹਾਰਾਜ ਕਹਿੰਦੇ ਇੱਕ ਸਿੱਧ ਰਹਿ ਗਿਆ। ਹਾਂਜੀ, ਜਿਹ ਮਨ ਮਾਨ ਵਿਸਾਲ ਸ਼ੰਭੂ ਨਾਥ ਤਹਿ ਨਾਮ ਹੈ। ਵੇਖੋ ਮਹਾਰਾਜ ਮਿਲੇ ਤਾਂ ਨਹੀਂ ਨਾ ਕਦੀ ਉਹਨਾਂ ਨੂੰ, ਪਰ ਸਤਿਗੁਰੂ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਹੈ। ਮਹਾਰਾਜ ਕਹਿੰਦੇ ਜਿਸ ਦੇ ਮਨ ਵਿੱਚ ਬੜਾ ਮਾਣ ਹੈ ਅਤੇ ਉਸ ਸਿੱਧ ਦਾ ਨਾਮ ਹੈ ਸ਼ੰਭੂ ਨਾਥ। ਸ਼ੰਭੂ ਨਾਥ ਮਿਲਣ ਵਾਲਾ ਰਹਿ ਗਿਆ, ਬਾਕੀ ਸਭ ਮਿਲ ਗਏ ਹੈ। ਹਾਂਜੀ, ਅੜਿੱਲ ਸੁਨ ਮਰਦਾਨੇ ਸ਼੍ਰੋਣ ਸੋ ਬੈਨ ਬਖਾਨ ਹੈ। ਭਾਈ ਮਰਦਾਨਾ ਜੀ ਨੇ ਜਦੋਂ ਮਹਾਰਾਜ ਦੇ ਬਚਨ ਸੁਣੇ ਵੀ ਸ਼ੰਭੂ ਨਾਥ ਹੀ ਰਹਿ ਗਿਆ, ਤੇ ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ, ਮੰਗਲ ਤੇ ਸੋ ਵਿਸਾਲ ਕਿਦੋਂ ਸਮਾਨ ਹੈ। ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਸ਼ੰਭੂ ਨਾਥ ਹੈ ਉਹ ਮੰਗਲ ਨਾਥ ਵਰਗਾ ਹੀ ਹੈ। ਗੱਜ ਕੇ ਆਖੋ ਵਾਹਿਗੁਰੂ। ਉਹ ਮੰਗਲ ਨਾਥ ਵਰਗਾ ਹੈ ਜਾਂ ਮੰਗਲ ਨਾਥ ਤੋਂ ਵੀ ਵੱਡਾ ਹੈ, ਮਹਾਰਾਜ ਇਹ ਕਿਰਪਾ ਕਰੋ ਸੱਚੇ ਪਾਤਸ਼ਾਹ। ਹਾਂਜੀ, ਅਭੇ ਉਡੀਕਤ ਜਾਹੇ ਕਹੋ ਤਹਿ ਗਾਥ ਜੋ। ਹਜ਼ੂਰ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ, ਮਹਾਰਾਜ ਜਿਸ ਦੀ ਆਪ ਜੀ ਉਡੀਕ ਕਰ ਰਹੇ ਹੋ, ਮਹਾਰਾਜ ਉਹਦਾ ਸੁਭਾਅ ਕੈਸਾ ਹੈ। ਹਾਂਜੀ, ਹੋ ਬੋਲੇ ਉੱਤਰ ਦੇਨ ਜਗਤ ਕੇ ਨਾਥ ਜੋ। ਤੇ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਉੱਤਰ ਦੇਣ ਲੱਗੇ। ਸਵਈਆ ਗੋਰਖ ਨਾਥ ਤੇ ਆਦ ਜੇ ਸਿੱਧ ਹੈ ਮੰਗਲ ਨਾਥ ਸਭੈ ਤੇ ਮਹਾਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਮਰਦਾਨਿਆ ਸੁਣ, ਗੋਰਖ ਨਾਥ ਤੇ ਹੋਰ ਜਿੰਨੇ ਸਿੱਧ ਹੈ ਨਾ ਸਾਰਿਆਂ ਵਿੱਚੋਂ ਮੰਗਲ ਨਾਥ ਸਭ ਤੋਂ ਵੱਧ ਮਹਾਨ ਹੈ। ਗੱਜ ਕੇ ਆਖੋ ਵਾਹਿਗੁਰੂ। ਹੁਣ ਵੇਖ ਲਓ ਜਿਹੜਾ ਚੰਗਾ ਉਹਦੀ ਗੁਰੂ ਜੀ ਵੀ ਸਿਫਤ ਕਰ ਰਹੇ ਹੈ ਜੀ। ਬਾਕੀਆਂ ਨੂੰ ਮਹਾਰਾਜ ਨੇ ਇੱਕ ਪਾਸੇ ਕਰਤਾ ਅਤੇ ਮੰਗਲ ਨਾਥ ਦੀ ਸਿਫਤ ਕੀਤੀ ਸੱਚੇ ਪਾਤਸ਼ਾਹ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਮੰਗਲ ਨਾਥ ਸਭ ਤੋਂ ਮਹਾਨ ਹੈ। ਅਤੇ ਅੱਜ ਸਾਡੇ ਪ੍ਰਚਾਰਕਾਂ ਦਾ ਕੀ ਹਾਲ ਬਣਿਆ, ਗੁਰੂ ਸਾਹਿਬ ਨੇ ਇੰਨਿਆਂ ਵਿੱਚੋਂ ਵੀ ਚੰਗਾ ਲੱਭ ਲਿਆ ਅਤੇ ਸਾਡੇ ਵੀਰ ਕੀ ਕਰਦੇ, ਚੰਗਿਆਂ ਵਿੱਚੋਂ ਇੱਕ ਵੀ ਮਾੜੀ ਗੱਲ ਮਿਲੇ ਉਹਦਾ ਪ੍ਰਚਾਰ ਕਰੀ ਜਾਂਦੇ ਜੀ, ਉਹਦਾ ਪ੍ਰਚਾਰ ਕਰੀ ਜਾਂਦੇ। ਵੇਖੋ ਗੁਰੂ ਸਾਹਿਬ ਦੀ ਦ੍ਰਿਸ਼ਟੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਦ੍ਰਿਸ਼ਟੀ ਅਤੇ ਆਮ ਅੱਜ ਦੇ ਪ੍ਰਚਾਰਕ ਦੀ ਦ੍ਰਿਸ਼ਟੀ 'ਚ ਕਿੰਨਾ ਫਰਕ ਪੈ ਗਿਆ ਜੀ। ਹਜ਼ੂਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਮਰਦਾਨਿਆ ਗੋਰਖਨਾਥ ਸਭ ਤੋਂ ਵੱਧ ਮਹਾਨ ਹੈ। ਹਾਂਜੀ, ਭੇਖਤ ਰਾਤਾਂ ਵਾਹਿਗੁਰੂ। ਮਹਾਰਾਜ ਕਹਿਣ ਲੱਗੇ ਗੋਰਖਨਾਥ ਅਤੇ ਹੋਰ ਜਿੰਨੇ ਸਿੱਧ ਨੇ ਮੰਗਲ ਨਾਥ ਸਭ ਤੋਂ ਵੱਧ ਮਹਾਨ ਹੈ। ਹਾਂਜੀ, ਭੇਖਤ ਰਾਤਨ ਸਿੱਧਨ ਕੋ ਤਿੰਨ ਤੇ ਇਹ ਕੋ ਪਦ ਉੱਚ ਸੁਜਾਨਾ। ਤੇ ਹਜ਼ੂਰ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਬਾਕੀਆਂ ਨੇ ਤੇ ਭੇਖ ਹੀ ਧਾਰਨ ਕੀਤਾ ਤੇ ਕ੍ਰੋਧ ਕਿੰਨਾ ਜੀ ਉਹਨਾਂ 'ਚ, ਤੁਸੀਂ ਸੁਣ ਹੀ ਲਿਆ ਕਿਵੇਂ ਬੋਲਦੇ ਮਹਾਰਾਜ ਨੂੰ ਆ ਕੇ, ਗੁੱਸਾ ਐਂ ਇੱਥੋਂ ਤੱਕ ਭਰਿਆ ਪਿਆ ਜੀ, ਕ੍ਰੋਧ ਦੇ ਭਰੇ ਹੋਏ। ਪਰ ਮਹਾਰਾਜ ਕਹਿੰਦੇ ਸਭ ਤੋਂ ਉੱਚਾ ਪਦ ਪ੍ਰਾਪਤ ਕੀਤਾ ਇਹਨੇ। ਹਾਂਜੀ,
ਜੇ ਮਨ ਵਿੱਚ ਵਿਕਾਰ ਅਜੈ ਸਭ ਜੀਤ ਭਲੇ ਤਿੰਨ ਖੋਜ ਮਿਟਾਨਾ। ਹਜ਼ੂਰ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ ਮੰਗਲ ਨਾਥ ਨੇ ਆਪਣੇ ਅੰਦਰੋਂ ਵਿਕਾਰ ਲੱਭ ਲੱਭ ਕੇ ਪਰਾਂ ਕੀਤੇ। ਮਹਾਰਾਜ ਕਹਿੰਦੇ ਆਪਾਂ ਨੂੰ ਲੱਭਣ ਦੀ ਲੋੜ ਨਹੀਂ, ਉਂਝ ਹੀ ਬੜੇ ਭਰੇ ਪਏ ਹੈ, ਉਂਝ ਹੀ ਬੜੇ ਭਰੇ ਪਏ ਹੈ, ਸਿਰ ਤੋਂ ਲੈ ਕੇ ਪੈਰਾਂ ਦੀ ਚੋਟੀ ਤੱਕ ਸਭ ਪਾਪ ਨਾਲ ਹੀ ਮੇਰੇ ਵਰਗਾ ਭਰਿਆ ਜੀ। ਮਹਾਰਾਜ ਕਹਿੰਦੇ ਇੰਨੇ ਅੰਦਰੋਂ ਲੱਭ ਲੱਭ ਕੇ ਵਿਕਾਰਾਂ ਨੂੰ ਕੱਢਿਆ, ਲੱਭ ਲੱਭ ਕੇ। ਹਾਂਜੀ, ਪੂਰਨ ਸੰਤ ਨਸਾਏ ਕੈ ਆਪ ਕੋ ਮਨ ਬਿਹੀਨ ਪਾਇਓ ਸੁਖ ਮਾਨਾ। ਸੱਚੇ ਪਾਤਸ਼ਾਹ ਕਹਿੰਦੇ ਪੂਰਨ ਸੰਤ ਉਹੋ ਹੀ ਹੈ ਜਿਹੜਾ ਆਪਣੇ ਮਨ ਵਿੱਚੋਂ ਮਾਣ ਦੂਰ ਕਰ ਲੈਂਦਾ ਹੈ ਜੀ, ਮਾਣ ਦੂਰ ਕਰ ਲੈਂਦਾ। ਥੋੜ੍ਹੀ ਜਿਹੀ ਜਾਣਕਾਰੀ ਹੋਵੇ ਬੰਦਾ ਮਾਣ ਬੜਾ ਕਰਦਾ ਵੀ ਮੈਨੂੰ ਪਤਾ ਹੈ। ਅਤੇ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿੰਦੇ ਪੂਰਨ ਸੰਤ ਉਹ ਹੈ ਜਿਹੜਾ ਆਪਣੇ ਅੰਦਰੋਂ ਮਾਣ ਦੂਰ ਕਰ ਲੈਂਦਾ। ਇਹਨੇ ਮਾਣ ਦੂਰ ਕਰ ਲਿਆ। ਮਹਾਰਾਜ ਕਹਿੰਦੇ ਸੰਗਤ ਜੀ ਮਾਣ ਦੂਰ ਕਰਨਾ ਕੋਈ ਛੋਟੀ ਗੱਲ ਨਹੀਂ ਹੈਗੀ ਜੀ। ਗੱਜ ਕੇ ਆਖੋ ਵਾਹਿਗੁਰੂ। ਮੇਰੇ ਵਰਗੇ ਨੂੰ ਮਾਣ ਕੀ ਹੈ ਵੀ ਕਥਾ ਵਧੀਆ ਹੋ ਰਹੀ ਹੈ। ਕੋਈ ਨਾ ਕੋਈ ਹਰ ਇੱਕ ਨੂੰ ਮਾਣ ਹੁੰਦਾ, ਕਈਆਂ ਨੂੰ ਹੁੰਦਾ ਵੀ ਜੋ ਅਸੀਂ ਕਹਿ ਤਾਂ ਅਸੀਂ ਸਿਆਣੇ ਹਾਂ, ਇਹਦੇ ਤੋਂ ਉੱਤੇ ਕੁਛ ਨਹੀਂ ਹੈਗਾ। ਅਜੇ ਦਾ ਹੀ ਝਗੜਾ ਪਿਆ ਪੰਥ 'ਚ, ਇਹਦੇ ਤੋਂ ਉੱਤੇ ਕੁਛ ਨਹੀਂ ਹੈਗਾ, ਇਹ ਬੜਾ ਮਾਣ ਹੈ। ਅਤੇ ਮੰਗਲ ਨਾਥ ਇਹੋ ਜਿਹਾ ਸੀਗਾ, ਉਹਨੇ ਆਪਣੇ ਅੰਦਰ ਦੀ ਪੜਚੋਲ ਕੀਤੀ ਵੀ ਕਿੱਥੇ ਮੇਰੀ ਕਮੀ ਹੈ, ਕਿੱਥੇ ਮੇਰੀ ਕਮੀ ਹੈ। ਅਤੇ ਮੰਗਲ ਨਾਥ ਨੇ ਉਹ ਚੀਜ਼ਾਂ ਆਪਣੇ ਅੰਦਰੋਂ ਬਾਹਰ ਕੱਢ ਦਿੱਤੀਆਂ ਜੀ। ਅਤੇ ਉਂਝ ਹਰ ਇੱਕ ਬੰਦੇ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਸਾਡੀ ਕਿੱਥੇ ਕੁ ਕਮੀ ਹੈ। ਅਤੇ ਕਮੀ ਨੂੰ ਵੀ ਬੰਦਾ ਸੋਚਦਾ ਨਹੀਂ, ਐਵੇਂ ਹੀ ਕਹਿੰਦੇ ਹੈ ਮੈਂ ਹੀ ਸਹੀ ਹਾਂ, ਮੈਂ ਹੀ ਸਹੀ ਹਾਂ। ਹਜ਼ੂਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨੇ ਆਪਣੇ ਅੰਦਰ ਦੀ ਕਮੀ ਨੂੰ ਐਂ ਲੱਭਿਆ ਅਤੇ ਲੱਭ ਲੱਭ ਕੇ ਮਹਾਰਾਜ ਕਹਿੰਦੇ ਖਤਮ ਕੀਤਾ। ਪੂਰਨ ਸੰਤ ਹੈ। ਮਹਾਰਾਜ ਕਹਿਣ ਲੱਗੇ ਪੂਰਨ ਸੰਤ ਸਭ ਮਾਣ ਦੂਰ ਕੀਤਾ। ਮਹਾਰਾਜ ਕਹਿੰਦੇ ਹਾਂਜੀ, ਮਰਹਰੀ ਛੰਦ ਬੂਜੇ ਮਰਦਾਨਾ ਊਚ ਬਖਾਨਾ ਕਿਉਂ ਗੋਰਖ ਗੁਰ ਕੀ ਨਾ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਜੇ ਮੰਗਲ ਨਾਥ ਇੰਨਾ ਵਧੀਆ ਤੇ ਫਿਰ ਇਹਨੇ ਗੋਰਖਨਾਥ ਨੂੰ ਆਪਣਾ ਗੁਰੂ ਕਿਉਂ ਬਣਾਇਆ? ਕਿਉਂ ਗੋਰਖਨਾਥ ਵਿੱਚ ਤਾਂ ਜੇ ਮਾਣ ਹੈਗਾ ਪਰ ਇਹਦੇ ਵਿੱਚ ਮਾਣ ਨਹੀਂ ਹੈਗਾ। ਹਾਂਜੀ, ਜੋ ਨਿਜ ਤੇ ਲੱਗ ਕਸ ਭਾਤ ਸਿੱਖ ਕਸ ਬੇਕ ਸਿੱਧ ਕੋ ਲੀਨ। ਜਿਹੜਾ ਆਪਣੇ ਤੋਂ ਛੋਟਾ ਹੋਵੇ ਉਹਨੂੰ ਥੋੜ੍ਹੀ ਗੁਰੂ ਬਣਾਇਆ ਜਾਂਦਾ ਹੈ। ਅਤੇ ਇਹ ਤਾਂ ਗੋਰਖਨਾਥ ਨਾਲੋਂ ਵੀ ਉੱਚੀ ਅਵਸਥਾ ਦਾ ਮਾਲਕ ਹੈ, ਇਹਨੇ ਗੋਰਖਨਾਥ ਨੂੰ ਆਪਣਾ ਗੁਰੂ ਕਿਵੇਂ ਮੰਨ ਲਿਆ? ਹਾਂਜੀ, ਸ੍ਰੀ ਗੁਰ ਕਹਿ ਵਾਕਾ ਮਿਲਿਓ ਸੋ ਪਰਾਕਾ ਗੋਰਖ ਇਹ ਕੋ ਆਏ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਮਰਦਾਨਿਆ ਅਸਲ ਵਿੱਚ ਸਿੱਧਾ ਸਾਦਾ ਬੰਦਾ ਸੀ ਜਦੋਂ ਇਹਨੂੰ ਗੋਰਖਨਾਥ ਮਿਲਿਆ। ਮਹਾਰਾਜ ਕਹਿੰਦੇ ਗੋਰਖਨਾਥ ਮਿਲਿਆ, ਇਹਨੇ ਉਹਨੂੰ ਗੁਰੂ ਬਣਾ ਲਿਆ, ਇਹਨੇ ਉਹਨੂੰ ਗੁਰੂ ਬਣਾ ਲਿਆ। ਗੱਜ ਕੇ ਆਖੋ ਵਾਹਿਗੁਰੂ। ਬੜੇ ਧਿਆਨ ਦੇਣ ਦੀ ਲੋੜ 'ਚ, ਚਲੋ ਇਹਦਾ ਤਾਂ ਮਨ ਸ਼ੁੱਧ ਸੀਗਾ, ਇਹ ਤਰੱਕੀ ਕਰ ਗਿਆ, ਪਰ ਅੱਜ ਜਿਹੜੇ ਕੱਚਿਆਂ ਦੇ ਪਿੱਛੇ ਲੱਗ ਕੇ ਉਹਨਾਂ ਦੀਆਂ ਹੀ ਗੱਲਾਂ ਬੋਲੀ ਜਾਂਦੇ ਆ ਨਾ, ਉਹ ਫਿਰ ਸਾਧ ਸੰਗਤ ਜੀ ਉਹਨਾਂ ਦੀ ਤਰੱਕੀ ਰੁਕ ਜਾਂਦੀ ਜੀ। ਗੋਰਖਨਾਥ ਮਿਲ ਗਿਆ ਪਹਿਲਾਂ, ਇਹਨੇ ਗੋਰਖਨਾਥ ਨੂੰ ਗੁਰੂ ਬਣਾ ਲਿਆ, ਪਰ ਯੋਗ ਮਤ ਦੀ ਪੜ੍ਹਾਈ ਕਰਕੇ ਅਸਲ ਯੋਗੀ ਬਣਿਆ। ਮਹਾਰਾਜ ਕਹਿੰਦੇ ਅਸਲ ਯੋਗੀ ਬਣਿਆ ਮੰਗਲ ਨਾਥ। ਹਾਂਜੀ, ਕਵਿਤ ਐਸੇ ਇਤ ਨਾਨਕ ਜੀ ਬਚਨ ਉਚਾਰੇ ਉੱਤ ਗੋਰਖ ਬੁਲਾਏ ਸ਼ੰਭੂ ਨਾਥ ਕੋ ਪਠਾਇਓ। ਇੱਧਰ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਐਸੇ ਬਚਨ ਕੀਤੇ ਅਤੇ ਉੱਧਰ ਗੋਰਖਨਾਥ ਨੇ ਸ਼ੰਭੂ ਨਾਥ ਨੂੰ ਭੇਜਣ ਦੀ ਤਿਆਰੀ ਕਰ ਲਈ ਜੀ। ਗੱਜ ਕੇ ਆਖੋ ਵਾਹਿਗੁਰੂ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਪਹਿਲਾਂ ਹੀ ਕਹਿੰਦੇ ਆ ਵੀ ਮਰਦਾਨਿਆ ਸ਼ੰਭੂ ਨਾਥ ਰਹਿ ਗਿਆ, ਅਤੇ ਗੋਰਖਨਾਥ ਨੇ ਫਿਰ ਸ਼ੰਭੂ ਨਾਥ ਨੂੰ ਭੇਜਣ ਦੀ ਤਿਆਰੀ ਕੀਤੀ। ਫਰੂਆ ਬੈਰਾਗਨ ਜੋ ਦਿੱਲੀ ਨੇ ਹੱਥ ਮਾਹੇ ਜਿਨ ਮੁੰਦਰਾ ਹੈ ਫਟਕ ਏਕ ਕਾਨ ਭਰ ਪਾਇਓ ਹੈ। ਸਾਧ ਸੰਗਤ ਜੀ ਠੂਠਾ ਅਤੇ ਬੈਰਾਗਣ ਇਹਨੇ ਹੱਥ 'ਚ ਫੜੇ ਸੀਗੇ ਜੀ। ਇੱਕ ਠੂਠਾ ਹੁੰਦਾ ਸੀ, ਇੱਕ ਬੈਰਾਗਣ, ਹੱਥ 'ਚ ਫੜੇ ਹੈ, ਕੰਨ ਪਾੜ ਕੇ ਮੁੰਦਰਾਂ ਪਾਈਆਂ ਨੇ ਆਪਣੇ ਕੰਨਾਂ 'ਚ। ਹਾਂਜੀ,
ਹੀਏ ਮੈਂ ਹੁਲਾਸ ਆਯੋ ਪਾਤ ਸੁਖ ਰਾਸ ਦੌਰ ਬਾਲੇ ਹੈ ਆਦੇਸ਼ ਐਸੇ ਬਚਨ ਅਲਾਇਓ ਹੈ। ਮਿੰਟਾਂ ਦੇ ਵਿੱਚ ਹੀ ਇਹ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਪਹੁੰਚ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦਾ ਬਾਲੇ ਆਦੇਸ਼ ਹੈ ਕਹਿੰਦਾ। ਹਾਂਜੀ ਪ੍ਰਭੂ ਕੋ ਆਦੇਸ਼ ਸ਼ੰਭੂ ਨਾਥ ਆਯੋ ਬੈਸ ਟਿਗ ਸੁਣਿਓ ਸ਼ਰੋਨ ਮਾਹੀ ਪੁੰਨ ਬੈਨ ਕੋ ਸੁਣਾਇਓ ਹੈ। ਗੱਜ ਕੇ ਆਖੋ ਵਾਹਿਗੁਰੂ। ਉਹਨੇ ਤੇ ਆਪਣਾ ਨਾਮ ਨਹੀਂ ਦੱਸਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਦੇਸ਼ ਏਕ ਓਂਕਾਰ ਨੂੰ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਜਾ ਸ਼ੰਭੂ ਨਾਥ ਬਹਿ ਜਾ ਤੂੰ ਵੀ ਮਹਾਰਾਜ ਕਹਿਣ ਲੱਗੇ। ਹਾਂਜੀ ਗੋਰਖ ਕੇ ਚੇਲੇ ਹੋਏ ਮੁੰਦਰਾ ਕਾਨ ਪਾਵੋ ਅੰਗ ਭਸਮ ਲਗਾਵੋ ਕਉ ਬਿਗਨ ਨ ਲਾਗਈ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੂੰ ਪਤਾ ਕੀ ਕਹਿਣ ਲੱਗਾ ਸ਼ੰਭੂ ਨਾਥ? ਕਹਿੰਦਾ ਗੋਰਖ ਨਾਥ ਦੇ ਚੇਲੇ ਬਣ ਜਾਓ। ਕਹਿੰਦਾ ਚੇਲੇ ਬਣ ਕੇ ਕੰਨਾਂ 'ਚ ਮੁੰਦਰਾ ਪਾਓ ਭਸਮ ਲਾਓ ਸਭ ਬਿਘਨ ਦੂਰ ਹੋ ਜਾਣਗੇ। ਹਾਂਜੀ ਬਿਗ ਸਹਿ ਕਮਲ ਜੋ ਪ੍ਰਕਾਸ਼ ਜੀ ਪਜੋਤ ਉਰ ਸੁਨ ਮਗ ਜਾਵ ਤਨ ਹੂੰ ਤੇ ਮ੍ਰਿਤ ਭਾਗਈ। ਅੰਦਰ ਜੋਤ ਜਗ ਜਾਏਗੀ ਕਮਲ ਹਿਰਦਾ ਖਿੜ ਜਾਏਗਾ ਹਿਰਦੇ ਵਿੱਚ ਦੀਪਕ ਪ੍ਰਕਾਸ਼ਮਾਨ ਹੋ ਜਾਏਗਾ ਸੁਨ ਸਮਾਧੀ 'ਚ ਲੱਗ ਜਾਓਗੇ ਤੇ ਮੌਤ ਤੁਹਾਡੇ ਤੋਂ ਦੂਰ ਭੱਜ ਜਾਏਗੀ। ਹਾਂਜੀ ਫਰੂਆ ਗਹੀਜੇ ਹੱਥ ਹੋਈਐ ਸਨਾਥ ਅਬ ਖੁਸ਼ੀ ਜਿੱਤ ਜਾਵ ਤਿਤ ਕਉ ਨਹਿ ਠਗਈ। ਕਹਿੰਦਾ ਹੱਥ 'ਚ ਠੂਠਾ ਫੜ ਲਓ ਠੂਠਾ ਫੜ ਕੇ ਤੇ ਸਨਾਥ ਹੋ ਜਾਓ ਭਾਵ ਗੁਰੂ ਵਾਲੇ ਬਣ ਜਾਓ ਤੇ ਖੁਸ਼ੀ ਦੇ ਨਾਲ ਜਿੱਧਰ ਮਰਦੀ ਫਿਰਿਓ ਤੁਹਾਨੂੰ ਮੌਤ ਨਹੀਂ ਆਏਗੀ ਕਦੀ। ਗੱਜ ਕੇ ਆਖੋ ਵਾਹਿਗੁਰੂ। ਵੇਖ ਲਓ ਇਹਨਾਂ ਦੀ ਵਿਸ਼ੇਸ਼ਤਾ ਹੀ ਇਹੋ 'ਚ ਵੀ ਉਮਰ ਹੀ ਵਧਾ ਲੈਂਦੇ ਸੀਗੇ ਜੀ। ਹਾਂਜੀ ਭਲੀ ਬਣੀ ਭਲੀ ਬਣੀ ਤੇਰੀ ਜੋ ਤੂੰ ਮੰਨ ਲੈ ਹੈ ਬਾਤ ਮੇਰੀ ਰਿੱਧ ਸਿੱਧ ਚੇਤੀ ਮਤ ਗੋਰਖ ਕੇ ਪਾ ਗਈ। ਕਹਿਣ ਲੱਗਾ ਮੇਰੀ ਗੱਲ ਮੰਨ ਲਾ ਤੇ ਰਿੱਧੀਆਂ ਸਿੱਧੀਆਂ ਮੇਰੇ ਗੁਰੂ ਗੋਰਖਨਾਥ ਦੇ ਚਰਨਾਂ 'ਚ ਤੁਰੀਆਂ ਫਿਰਦੀਆਂ ਆਪਣੇ ਆਪ ਨੂੰ ਮੇਰੇ ਗੁਰੂ ਦਾ ਚੇਲਾ ਬਣਾ ਲੈ। ਹੁਣ ਸਾਧ ਸੰਗਤ ਜੀ ਕਰੀ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਫਿਰ ਆਖੋ ਵਾਹਿਗੁਰੂ। ਫਿਰ ਆਖੋ ਵਾਹਿਗੁਰੂ। ਤੁਸੀਂ ਸੱਚੇ ਪਾਤਸ਼ਾਹ ਜੀ ਦੀ ਕਥਾ ਸੁਣ ਰਹੇ ਤੇ ਕਈ ਹਫ਼ਤਿਆਂ ਦੇ ਇਹੋ ਪ੍ਰਸੰਗ ਚੱਲਣਦੇ ਹੈ ਤੇ ਇੱਕ ਗੱਲ ਦੱਸੋ ਵੀ ਕੋਈ ਤੁਹਾਨੂੰ ਆਖੇ ਵੀ ਆ ਕੇ ਸਾਡਾ ਚੇਲਾ ਪੈ ਜਾਓ ਪੈ ਜਾਓਗੇ? ਹਾਂਜੀ ਨਹੀਂ ਕਦੀ ਵੀ ਨਹੀਂ ਪੈਣਾ। ਕਿਉਂ? ਸਾਡੇ ਸੱਚੇ ਪਾਤਸ਼ਾਹ ਨੇ ਕਰਕੇ ਵਿਖਾ ਦਿੱਤਾ ਜੀ ਸਾਰਾ ਕੁਛ। ਤੁਹਾਨੂੰ ਰਿੱਧੀਆਂ ਸਿੱਧੀਆਂ ਦਾ ਵੀ ਕੋਈ ਲਾਲਚ ਦੇਵੇ ਵੀ ਰਿੱਧੀਆਂ ਸਿੱਧੀਆਂ ਆ ਜਾਣਗੀਆਂ ਸ਼ਕਤੀਆਂ ਆ ਜਾਣਗੀਆਂ, ਪਰ ਪਿਆਰਿਓ ਇਹੋ ਜਿਹੇ ਲਾਲਚ ਸੁਣ ਕੇ ਵੀ ਸਤਿਗੁਰੂ ਦਾ ਸੰਗ ਨਾ ਛੱਡ ਬੈਠੇ ਹੋ ਕਿਤੇ। ਅੱਜ ਲੋਕ ਹੈਗੇ ਆ ਵੀਹ ਹਜ਼ਾਰ ਰੁਪਈਆ ਲੈ ਕੇ ਤੇ ਧਰਮ ਛੱਡੀ ਜਾਂਦੇ ਆ ਧਰਮ ਛੱਡੀ ਜਾਂਦੇ ਆ। ਪਿਆਰਿਓ ਉਹ ਕੱਚੇ ਨੇ ਉਹ ਅਧੂਰੇ ਨੇ ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖ ਨੇ ਉਹ ਸਤਿਗੁਰੂ ਦੇ ਚਰਨ ਛੱਡ ਕੇ ਕਿਤੇ ਹੋਰ ਨਹੀਂ ਜਾਂਦੇ ਜੀ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਹੈ, ਮਹਾਰਾਜ ਕਹਿੰਦੇ ਬੇਨਤੀ ਕਿਵੇਂ ਕਰਨੀ ਹੈ? ਤੁਮਹੇ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ। ਮਹਾਰਾਜ ਨੂੰ ਬੇਨਤੀ ਕਰਨੀ ਸੱਚੇ ਪਾਤਸ਼ਾਹ ਤੁਹਾਨੂੰ ਛੱਡ ਕੇ ਅਸੀਂ ਕਿਸੇ ਹੋਰ ਨੂੰ ਧਿਆਉਣਾ ਹੀ ਨਹੀਂ ਹੈ। ਮਹਾਰਾਜ ਜੋ ਚਾਹੀਦਾ ਸਾਨੂੰ ਤੁਹਾਡੇ ਕੋਲੋਂ ਹੀ ਮਿਲਣਾ ਸੱਚੇ ਪਾਤਸ਼ਾਹ, ਮੈਂ ਜੋ ਕੁਝ ਲੈਣਾ ਤੁਹਾਡੇ ਕੋਲੋਂ ਹੀ ਲੈਣਾ। ਅਤੇ ਐਵੇਂ ਕਿਸੇ ਦਾ ਸਾਧ ਸੰਗਤ ਕਿਸੇ ਦੇ ਪਿੱਛੇ ਲੱਗ ਕੇ ਉਹਦੇ ਚੇਲੇ ਨਹੀਂ ਪੈਣਾ। ਇਹ ਕਹਿੰਦਾ ਕਹਿੰਦਾ ਚੇਲਾ ਪਾਓ। ਹਾਂਜੀ ਗੋਰਖ ਕੋ ਦਾਸ ਕਰ ਸਭੁ ਕਮਾਨ ਹਰ ਭਸਮ ਨ ਲਾਵ ਨਹਿ ਕਾਨ ਕੋ ਸ਼ਿਦਾਵਈ। ਤੇ ਆਪ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅੱਗੋਂ ਕਹਿਣ ਲੱਗੇ, ਮਹਾਰਾਜ ਕਹਿੰਦੇ ਕੀ ਆਖਿਆ? ਗੋਰਖਨਾਥ ਦਾ ਚੇਲਾ ਪਈਏ? ਮਹਾਰਾਜ ਕਹਿੰਦੇ ਅਸੀਂ ਨਹੀਂ ਪੈਣਾ, ਗੋਰਖਨਾਥ ਨੇ ਸਾਡਾ ਪੈਣਾ ਹੀ। ਮਹਾਰਾਜ ਕਹਿੰਦੇ ਅਸੀਂ ਗੋਰਖਨਾਥ ਨੂੰ ਚੇਲਾ ਪਾ ਲੈਣਾ। ਗੱਜ ਕੇ ਆਖੋ ਵਾਹਿਗੁਰੂ। ਕਿਤੇ ਜਿਹੜੇ ਉੱਤਮ ਅਧਿਕਾਰੀ ਸਰੋਤੇ ਉਹ ਸੋਚਣਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਹਉਮੈ ਵਾਲਾ ਬਚਨ ਕਰਤਾ। ਨਹੀਂ, ਸਾਧ ਸੰਗਤ ਜੀ ਮਹਾਰਾਜ ਨੇ ਸੱਚ ਬੋਲਿਆ ਹੈ। ਜਿਹੋ ਜਿਹੀ ਭਾਸ਼ਾ 'ਚੋਂ ਬੋਲ ਰਿਹਾ ਸੀ ਉਸੇ ਤਰ੍ਹਾਂ ਮਹਾਰਾਜ ਨੇ ਜਵਾਬ ਦੇ ਦਿੱਤਾ ਜੀ ਉਹਨੂੰ ਜੀ। ਉਹ ਕਹਿੰਦਾ ਚੇਲੇ ਪਾਓ। ਮਹਾਰਾਜ ਕਹਿੰਦੇ ਚੇਲਾ ਤਾਂ ਉਹਨੂੰ ਪਾ ਲੈਣਾ ਸੀ। ਹਾਂਜੀ ਫਰੂਆ ਜੋ ਧਾਰ ਗੋਰਖ ਕੋ ਦਾਸ ਕਰ ਗੋਰਖ ਕੋ ਦਾਸ ਕਰ ਸਭੁ ਕੋ ਮਾਨ ਹਾਰ ਭਸਮ ਨ ਲਾਵ ਨਹਿ ਕਾਨ ਕੋ ਸ਼ਿਦਾਵਈ। ਤੇ ਸਭ ਸਿੱਧਾਂ ਦਾ ਮਾਣ ਮਹਾਰਾਜ ਕਹਿੰਦੇ ਦੂਰ ਕਰ ਦੇਣਾ। ਤੇ ਮਹਾਰਾਜ ਕਹਿੰਦੇ ਸ਼ੰਭੂ ਨਾਥ, ਨਾ ਅਸੀਂ ਕੰਨ ਹੀ ਆਪਣੇ ਪਾੜਨੇ ਤੇ ਨਾ ਸਰੀਰ ਨੂੰ ਸਵਾਹ ਲਾਉਣੀ ਉਹ। ਮਹਾਰਾਜ ਕਹਿੰਦੇ ਹਾਂਜੀ
ਫਰੂਆ ਜੋ ਧਾਰੀ ਤਾਂ ਕੋ ਨਾਮ ਹੈ ਭਿਖਾਰੀ ਜੱਗ ਮਿੱਤਰ ਹੈ ਬਿਦਾਰੀ ਨਹ ਨੇਰੇ ਕਬ ਆਵਈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਾਨੂੰ ਪਰਮੇਸ਼ਰ ਨੇ ਭਿਖਾਰੀ ਨਹੀਂ ਬਣਾਇਆ ਵੀ ਠੂਠਾ ਫੜ ਲਈਏ, ਭਿਖਾਰੀ ਨਹੀਂ ਬਣਾਇਆ ਵੀ ਠੂਠਾ ਫੜ ਲਈਏ ਅਤੇ ਠੂਠਾ ਫੜ ਕੇ ਜਗਤ ਦੇ ਅੱਗੇ ਭਿਖਾਰੀ ਬਣ ਕੇ ਮੰਗਦੇ ਰਹੀਏ। ਮਹਾਰਾਜ ਕਹਿੰਦੇ ਸਾਨੂੰ ਰੱਬ ਨੇ ਭਿਖਾਰੀ ਨਹੀਂ ਬਣਾਇਆ। ਹਾਂਜੀ, ਰਿੱਧ ਸਿੱਧ ਸਦਾ ਆਗੇ ਦੇਹੋ ਤਾਂ ਕੋ ਜੇ ਕੋ ਮੰਗੇ ਚਾਹੇ ਤਾਂ ਜਾਏ ਨਹਿ ਕਉ ਅਟਕਾਵੈ। ਸਾਧ ਸੰਗਤ ਜੀ ਇੱਕ ਗੱਲ ਦਾ ਚੇਤਾ ਰੱਖਣਾ, ਗੁਰੂ ਸਾਹਿਬ ਇਹ ਬਚਨ ਕਹਿ ਸਕਦੇ ਆ ਵੀ ਸਾਨੂੰ ਮਹਾਰਾਜ ਨੇ ਭਿਖਾਰੀ ਨਹੀਂ ਬਣਾਇਆ, ਕਿਉਂ? ਮਹਾਰਾਜ ਤਾਂ ਆਪ ਦਾਤੇ ਨੇ, ਆਪ ਪਰਮੇਸ਼ਰ ਨੇ। ਉਂਝ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸਾਰਾ ਜਗਤ ਭਿਖਾਰੀ ਹੈ, ਅਸੀਂ ਵੀ ਭਿਖਾਰੀ ਹਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਜੀ। ਅੱਜ ਕੇ ਆਖੋ ਵਾਹਿਗੁਰੂ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਿਖਾਰੀ ਨਹੀਂ ਪਰਮੇਸ਼ਰ ਨੇ ਬਣਾਇਆ, ਬਾਕੀ ਮੌਤ ਮਹਾਰਾਜ ਕਹਿੰਦੇ ਉਹ ਪਹਿਲਾਂ ਹੀ ਅਸੀਂ ਛੱਡੀ ਹੋਈ ਹੈ। ਸੱਚੇ ਪਾਤਸ਼ਾਹ ਕਹਿੰਦੇ ਜਿਸ ਸਮੇਂ ਮਰਜ਼ੀ ਆ ਜਾਵੇ ਉਹਨੂੰ ਖੁੱਲ੍ਹੀ ਛੁੱਟੀ ਹੈ, ਸਾਨੂੰ ਮੌਤ ਤੋਂ ਡਰ ਨਹੀਂ ਲੱਗਦਾ। ਅਤੇ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਰਿਧੀਆਂ ਸਿੱਧੀਆਂ ਤਾਂ ਸਾਡੇ ਆਲੇ ਦੁਆਲੇ ਤੁਰੀਆਂ ਫਿਰਦੀਆਂ ਨੇ। ਹਾਂਜੀ, ਬਿਗਨ ਬਿਨਾਸਨ ਸੋ ਆਸਨ ਹੈ ਸੁਨ ਬਿਖੇ ਸ਼ੰਭੂਨਾਥ ਸੁਨੇ ਸ਼੍ਰੋਣ ਬੈਨ ਕੋ ਅਲਾਵਈ। ਰਿਧੀਆਂ ਸਿੱਧੀਆਂ ਸਾਡੇ ਆਲੇ ਦੁਆਲੇ ਮਹਾਰਾਜ ਕਹਿੰਦੇ ਤੁਰੀਆਂ ਫਿਰਦੀਆਂ ਨੇ। ਮਹਾਰਾਜ ਕਹਿੰਦੇ ਅਸੀਂ ਸਾਂਭ ਕੇ ਨਹੀਂ ਰੱਖੀਆਂ। ਗੱਜ ਕੇ ਆਖੋ ਵਾਹਿਗੁਰੂ। ਸੁਣਿਓ ਗੁਰੂ ਨਾਨਕ ਸਾਹਿਬ ਜੀ ਦਾ ਬਚਨ, ਮਹਾਰਾਜ ਕਹਿੰਦੇ ਸਾਂਭ ਕੇ ਨਹੀਂ ਰੱਖੀਆਂ, ਜਿਹੜਾ ਸਾਡੇ ਕੋਲ ਰਿੱਧੀਆਂ ਸਿੱਧੀਆਂ ਮੰਗਦਾ ਅਸੀਂ ਉਹਨੂੰ ਦੇ ਦਿੰਦੇ ਹਾਂ। ਮਹਾਰਾਜ ਕਹਿੰਦੇ ਪਰ ਮਹਾਰਾਜ ਕਹਿੰਦੇ ਫਿਰ ਨਹੀਂ ਮੁੱਕਦੀਆਂ, ਉਹ ਫਿਰ ਆ ਜਾਂਦੀਆਂ ਨੇ, ਉਹ ਮੁੱਕਦੀਆਂ ਨਹੀਂ ਹੈ। ਅਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਸਾਨੂੰ ਕੋਈ ਰੋਕ ਨਹੀਂ ਹੈਗੀ ਕਿਸੇ ਦੀ, ਕੋਈ ਰੋਕ ਨਹੀਂ ਹੈਗੀ, ਅਤੇ ਸਾਰੇ ਵਿਘਨਾਂ ਦਾ ਨਾਸ਼ ਕਰਨ ਵਾਲਾ ਵਾਹਿਗੁਰੂ ਦਾ ਨਾਮ ਜਪਦੇ ਹਾਂ ਅਸੀਂ। ਹਾਂਜੀ, ਵਡੋਈ ਹੰਕਾਰੀ ਕਹਾ ਨਦਰ ਤੁਮਾਰੀ ਕਾਸ਼ ਔਰੀ ਬੋਰੀ ਬਾਤੇ ਮੁੱਖ ਕਾਹੇ ਕੋ ਬਕਤ ਹੈ। ਤੇ ਸ਼ੰਭੂਨਾਥ ਪਤਾ ਕੀ ਕਹਿਣ ਲੱਗਾ, ਕਹਿਣ ਲੱਗਾ ਵੱਡਾ ਹੰਕਾਰੀ ਹੈ। ਅੱਜ ਕੇ ਆਖੋ ਵਾਹਿਗੁਰੂ। ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਕਹਿਣ ਲੱਗਾ ਬੜੇ ਹੰਕਾਰੀ ਹੋ ਤੁਸੀਂ, ਮੇਰੀਆਂ ਗੱਲਾਂ ਤੇ ਗੌਰ ਹੀ ਨਹੀਂ ਕਰਦੇ। ਹਾਂਜੀ, ਜਤੀ ਨਾਥ ਸਿੱਧ ਸਭ ਬੀਚ ਹੈ ਪ੍ਰਸਿੱਧ ਐਸੋ ਗੋਰਖ ਕੋ ਜਾਨ ਨਹੀਂ ਕੈਸੀਏ ਸ਼ਕਤ ਹੈ। ਤੁਸੀਂ ਕਹਿੰਦੇ ਗੋਰਖ ਨਾਥ ਨੂੰ ਚੇਲਾ ਪਾਉਣਾ, ਗੋਰਖ ਨਾਥ ਸਭ ਸਿੱਧਾਂ ਵਿੱਚ ਪ੍ਰਸਿੱਧ ਹੈ, ਜਤੀਆਂ 'ਚ ਪ੍ਰਸਿੱਧ ਹੈ, ਨਾਥਾਂ ਵਿੱਚ ਪ੍ਰਸਿੱਧ ਹੈ, ਐਸੇ ਪ੍ਰਸਿੱਧ ਵਿਅਕਤੀ ਨੂੰ ਤੁਸੀਂ ਚੇਲਾ ਨਹੀਂ ਬਣਾ, ਵਾਹਿਗੁਰੂ ਉਹਦੇ ਚੇਲੇ ਨਹੀਂ ਪੈਣਾ, ਉਲਟਾ ਨਿੰਦਾ ਕਰਦੇ ਹੋ ਤੁਸੀਂ। ਹਾਂਜੀ, ਸਿੱਧ ਸਾਧ ਨਿਧੇ ਤੁਮ ਭਇਓ ਕੌਣ ਬਿੰਦੇ ਕੈਸੇ ਬੋਲੇ ਮਾਟੀ ਗੰਦੇ, ਕੈਸੇ ਬੋਲੇ ਮਾਟੀ ਗੰਦੇ ਨਿਜ ਪਾਨ ਨਿਜ ਪਾਨ ਮੈਂ ਸ਼ਕਤ ਹੈ। ਗੱਜ ਕੇ ਆਖੋ ਵਾਹਿਗੁਰੂ। ਕਹਿਣ ਲੱਗਾ ਸਿੱਧਾਂ ਸਾਧਾਂ ਸਾਰਿਆਂ ਦੀ ਨਿੰਦਾ ਕਰੀ ਜਾਂਦੇ ਤੇ ਤੁਸੀਂ ਗੱਜ ਕੇ ਆਖੋ। ਮਹਾਰਾਜ ਤਾਂ ਨਹੀਂ ਨਿੰਦਾ ਕਰਨ ਦੇ, ਮੰਗਲ ਨਾਥ ਦੀ ਸਿਫਤ ਵੀ ਕੀਤੀ ਆ ਸੱਚੇ ਪਾਤਸ਼ਾਹ ਨੇ। ਹੁਣ ਇਹਨਾਂ 'ਚ ਪ੍ਰਤੱਖ ਹਉਮੈ ਹੰਕਾਰ ਵੇਖ ਰਿਹਾ ਅਤੇ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਜੀ, ਮਹਾਰਾਜ ਗਰੀਬ ਨਵਾਜ ਜੀ ਨੇ ਕਹਿ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦਾ ਤੁਸੀਂ ਨਿੰਦਾ ਕਰਨ ਦੇ ਹੋ ਸਾਰਿਆਂ ਦੀ, ਕਹਿੰਦਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕੀ ਬੋਲਣਾ ਤੁਸੀਂ ਇਸ ਏਡੇ ਏਡੇ ਮਹਾਂਪੁਰਖ ਦੀ ਨਿੰਦਾ ਕਰਦੇ ਗੋਰਖ ਨਾਥ ਦੀ। ਹਾਂਜੀ, ਕੌਣ ਤੂੰ ਵਢਾਈ ਪਾਏ ਜੱਗ ਜੂ ਨ ਆਏ ਜਾਏ ਗੁਰੂ ਬਿਨਾਂ ਇਸ ਥਿਰ ਕੋ ਨਾ ਟਿਕਤ ਹੈ। ਕਹਿਣ ਲੱਗਾ ਕੀ ਵਡਿਆਈ ਹੈ ਤੁਹਾਡੇ 'ਚ, ਆਮ ਮਨੁੱਖ ਹੋ, ਆਮ ਮਨੁੱਖਾਂ ਵਾਂਗੂ ਆਓਗੇ ਜਾਓਗੇ, ਗੁਰੂ ਤੋਂ ਬਗੈਰ ਗਤੀ ਨਹੀਂ ਹੋਣੀ ਤੁਹਾਡੀ। ਮਹਾਰਾਜ ਨੂੰ ਕਹਿ ਰਿਹਾ ਗੁਰੂ ਨਾਨਕ ਸਾਹਿਬ ਜੀ ਨੂੰ, ਕੌਣ ਕਹਿ ਰਿਹਾ ਭਲਾ, ਸ਼ੰਭੂਨਾਥ। ਹਾਂਜੀ, ਜਾਨੋ ਤੇਰੇ ਗੋਰਖ ਕੀ ਆਦਿ ਸ਼ਿਵ ਬਿੰਦ ਹੂੰ ਤੇ ਨਾਦਰ ਹਮਾਰੀ ਏਕੰਕਾਰ ਪੇ ਲਗਤ ਹੈ। ਗੱਜ ਕੇ ਆਖੋ ਵਾਹਿਗੁਰੂ। ਉਹ ਕਹਿੰਦਾ ਸੀ ਤੇ ਤੁਹਾਡੀ ਨਜ਼ਰ ਕਿੱਥੇ ਹੈ ਵੀ ਕਿਹਨੂੰ ਧਾਰਨਾ ਚਾਹੁੰਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸ਼ੰਭੂਨਾਥ ਤੇਰੇ ਗੋਰਖਨਾਥ ਨੂੰ ਜਾਣਦੇ ਹਾਂ ਅਸੀਂ, ਇਸ ਕਰਕੇ ਅਸੀਂ ਆਪਣੀ ਨਜ਼ਰ ਏਕੰਕਾਰ 'ਤੇ ਰੱਖੀ ਹੈ। ਮਹਾਰਾਜ ਨੇ ਬਚਨ ਪ੍ਰਚਲਿਤ ਕੀਤਾ ਸੀ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ।
ਸਤ ਸਾਧ ਸੋਦਰ ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ ਮਹਾਰਾਜ ਕਹਿੰਦੇ ਅਸੀਂ ਗੋਰਖਨਾਥ ਦੇ ਨਹੀਂ ਅਸੀਂ ਉਹਦੇ ਇੱਕ ਅੰਕਾਰ ਦੇ ਹਾਂਜੀ ਸੰਤ ਸਾਧ ਸੰਤ ਸਾਧ ਸੋਦਰ ਬਿਲੋ ਕੇ ਮੋਦ ਹੋਤ ਕਹੋ ਗੰਦੇ ਕੈ ਅਮਲ ਪੰਜ ਤੱਤ ਕੋ ਜਗਤ ਹੈ ਮਹਾਰਾਜ ਕਹਿੰਦੇ ਕੋਈ ਸੰਤ ਸਾਧੂ ਉਹਦੇ ਪਰਮੇਸ਼ਰ ਨਾਲ ਉਸ ਪਰਮੇਸ਼ਰ ਨਾਲ ਪਿਆਰ ਕਰੇ ਅਤੇ ਪਿਆਰ ਕਰਕੇ ਆਨੰਦ ਵਿੱਚ ਹੋ ਜਾਂਦਾ ਉਹਦੇ ਦਰਸ਼ਨ ਕਰਕੇ ਸਰੀਰ ਭਾਵੇਂ ਪੰਜਾਂ ਤੱਤਾਂ ਦਾ ਹੀ ਰਹਿੰਦਾ ਪਰ ਬੰਦਾ ਮੈਲ ਤੋਂ ਰਹਿਤ ਹੋ ਜਾਂਦਾ ਹੈ ਹਾਂਜੀ ਏਕ ਹੂੰ ਸੀ ਦੇਹ ਸਭ ਏਕ ਹੀ ਕੇ ਕੀਏ ਨਾਰ ਮਾਨ ਕੀ ਨਿਹਾਨ ਪੁਰਸ਼ੋਤਮ ਭਗਤ ਹੈ ਹਜ਼ੂਰ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਮਹਾਰਾਜ ਕਹਿੰਦੇ ਇੱਕੋ ਵਰਗਾ ਸਰੀਰ ਹੈ ਸਾਰਿਆਂ ਦਾ ਅਤੇ ਬਣਾਇਆ ਵੀ ਇੱਕ ਨਹੀਂ ਹੈ ਸਾਰਿਆਂ ਨੂੰ ਅਤੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਪਰ ਜਿਹੜੇ ਉਹਦੇ ਭਗਤ ਹੁੰਦੇ ਆ ਨਾ ਉਹਨਾਂ ਦਾ ਉਹ ਮਾਣ ਦੂਰ ਕਰ ਦਿੰਦਾ ਮਾਣ ਦੂਰ ਕਰ ਦਿੰਦਾ ਹਾਂਜੀ ਸਿੱਧ ਔਰੇ ਬੋਰੇ ਮਾਨ ਕੀਨੇ ਸਭ ਗੋਰੇ ਹੋਰੇ ਗੋਰੇ ਗੁਰੂ ਬਿਨਾਂ ਕਹੋ ਪ੍ਰੇਮ ਕੈਸੇ ਕਹਿ ਭਗਤ ਹੈ ਮਹਾਰਾਜ ਕਹਿੰਦੇ ਤੁਸੀਂ ਸਿੱਧ ਸਾਰੇ ਹੀ ਪ੍ਰੇਮ ਤੋਂ ਹੌਲੇ 'ਚ ਸਾਰੇ ਪ੍ਰੇਮ ਤੋਂ ਹੌਲੇ 'ਚ ਅਤੇ ਅਸਲ ਵਿੱਚ ਤੁਹਾਨੂੰ ਗੁਰੂ ਧਾਰਨ ਦੀ ਲੋੜ ਹੈ ਮਹਾਰਾਜ ਕਹਿੰਦੇ ਗੁਰੂ ਤੋਂ ਬਗੈਰ ਬੰਦਾ ਡੁੱਬ ਜਾਂਦਾ ਜੀ ਬਾਜ ਗੁਰੂ ਡੁੱਬਾ ਸੰਸਾਰ ਸੋ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਇਸ ਤਰ੍ਹਾਂ ਦੇ ਬਚਨ ਕਰਕੇ ਅਤੇ ਸ਼ੰਭੂ ਨਾਥ ਦਾ ਵੀ ਮਾਣ ਦੂਰ ਕਰਨਗੇ ਅਤੇ ਸਾਰਿਆਂ ਦਾ ਮਾਣ ਦੂਰ ਕਰਕੇ ਫਿਰ ਸਿੱਧਾਂ ਵਿੱਚ ਜਾਣਾ ਪਰ ਇਹਨਾਂ 'ਤੇ ਫਿਰ ਮਹਾਰਾਜ ਨੇ ਸਾਧ ਸੰਗਤ ਜੀ ਇੱਕ ਮਾਇਆ ਵਰਤਾ ਦੇਣੀ ਹੈ ਉਹ ਆਪਾਂ ਅਗਲੇ ਦਿਨਾਂ ਵਿੱਚ ਸਰਵਣ ਕਰਾਂਗੇ ਬੜੇ ਪਿਆਰ ਨਾਲ ਇਹ ਸਤਿਗੁਰੂ ਜੀ ਦਾ ਮਹਾਨ ਪਵਿੱਤਰ ਇਤਿਹਾਸ ਸਰਵਣ ਕਰੋ ਤੁਸੀਂ ਕਹੋਗੇ ਲਗਾਤਾਰ ਇਹ ਸਿੱਧੀ ਸਿੱਧੀ ਆਈ ਜਾਂਦੇ ਹੈ ਛੱਡਣ ਨੂੰ ਛੱਡ ਕੇ ਅੱਗੇ ਵੀ ਜਾਇਆ ਜਾ ਸਕਦਾ ਪਰ ਸਾਧ ਸੰਗਤ ਜੀ ਦਾਸ ਦਾ ਫੁਰਨਾ ਸੀ ਵੀ ਨਾਲੇ ਤਾਂ ਸਿੱਧਾਂ ਦੇ ਨਾਮ ਪਤਾ ਲੱਗਣਗੇ ਸਾਰੀ ਸੰਗਤ ਨੂੰ ਨਾਲੇ ਪਤਾ ਲੱਗੂ ਵੀ ਕਿੰਨੇ ਕਿੰਨੇ ਕਿਵੇਂ ਕਿਵੇਂ ਮਹਾਰਾਜ ਦੀ ਈਨ ਮੰਨੀ ਜੀ ਕਿਉਂ ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਇਸ ਪੰਕਤੀ ਦੇ ਅਰਥ ਨੇ ਪ੍ਰਸੰਗ ਸੋ ਸੱਚੇ ਪਾਤਸ਼ਾਹ ਗਰੀਬ ਨਿਵਾਜ ਕਿਰਪਾ ਕਰਨ ਅੱਗੋਂ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਆਓ ਪਿਆਰ ਨਾਲ ਸਾਵਧਾਨ ਹੋ ਕੇ ਸਾਰੀ ਸੰਗਤ ਕਹੋ ਜੀ ਵਾਹਿਗੁਰੂ ਜਪ ਵਾਹਿਗੁਰੂ ਵਾਹਿਗੁਰੂ ਜਪ ਵਾਹਿਗੁਰੂ ਬੜੇ ਬੜੇ ਪਿਆਰ ਨਾਲ ਜਪੋ ਮਹਾਰਾਜ ਨੇ ਕਿਹਾ ਨਾ ਜਿਹੜਾ ਸੰਤ ਸਾਧੂ ਉਸ ਪ੍ਰੇਮ ਨਾਲ ਇੱਕ ਅੰਕਾਰ ਨੂੰ ਜਪਦਾ ਭਾਵੇਂ ਪੰਜ ਤੱਤਾਂ ਦਾ ਸਰੀਰ ਮੈਲ ਨਾਲ ਭਰਿਆ ਪਰ ਉਹ ਬੰਦਾ ਮੈਲ ਤੋਂ ਰਹਿਤ ਹੋ ਜਾਂਦਾ ਹੈ ਜੀ ਆਓ ਪ੍ਰੇਮ ਨਾਲ ਕਹੋ ਜੀ ਜਪ ਵਾਹਿਗੁਰੂ ਜਪ ਵਾਹਿਗੁਰੂ ਜਪ ਵਾਹਿਗੁਰੂ ਜਪ ਵਾਹਿਗੁਰੂ ਜਪ ਵਾਹਿਗੁਰੂ ਵਾਹਿਗੁਰੂ ਜਪ ਵਾਹਿਗੁਰੂ ਵਾਹਿਗੁਰੂ ਜਪ ਵਾਹਿਗੁਰੂ
ਜਪ ਵਾਹਿਗੁਰੂ ਜਪ ਵਾਹਿਗੁਰੂ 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 ਜਪ ਵਾਹਿਗੁਰੂ ਜਪ ਵਾਹਿਗੁਰੂ ਵਾਹਿਗੁਰੂ ਜਪ ਵਾਹਿਗੁਰੂ ਜਪ ਵਾਹਿਗੁਰੂ ਜਪ ਵਾਹਿਗੁਰੂ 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 ਸੱਚੇ ਪਾਤਸ਼ਾਹ ਮਿਹਰ ਕਰਨ ਕਿਰਪਾ ਕਰਨ ਇਹ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਮਹਾਰਾਜ ਸਿੱਧਾਂ ਨੂੰ ਸਹਿਜੇ ਸਹਿਜੇ ਤਾਰ ਰਹੇ ਹੈ ਉਹ ਆਪਾਂ ਪ੍ਰਸੰਗ ਹੌਲੀ ਹੌਲੀ ਬੜੇ ਪ੍ਰੇਮ ਦੇ ਨਾਲ ਸਰਵਣ ਕਰੀ ਚੱਲਾਂਗੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ ਪਿਆਰ ਸਤਿਕਾਰ ਨਾਲ ਗੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ